जस टीवी देख रहे हो तुसीं, मैं के पी सिंह टू द पॉइंट तुहाडा सब दा स्वागत करदा। अज किहा गया किसानां वल्लों जां मरांगे जां जित्तांगे, इस तों पहलां यस नूं किहा गया सीगा ए यस नो जां मरांगे जां जित्तांगे। अज कुछ होर इस तों इलावा बोलण दी जरूरत नहीं है, पिछे तस्वीरां भी यही है। सवाल यही है कि मन्नी किंदी जाऊगी, क्योंकि केंद्र सरकार जिस तरीके नाल प्रस्ताव अगे रख रही है, मते अगे रख रही है, प्रपोजलां रख रही है, उस नूं किसान मन्नण नूं तैयार नहीं। जो किसान नाल गल की जाती है तो वह कहिंदे साडी कोई प्रपोजल नहीं, साडे तां इक्को निशाना खेती कानून रद्द करवाउणे। इक्को ही सवाल पूछा जाएगा, जां मरांगे जां जित्तांगे, फैसला कदों होवेगा? बैठक तो बाद खेतीबाड़ी मंत्री की कह रहे हैं तो किसान जथेबंदियों के आगू की कह रहे हैं, पहला वो सुन लीजिए। मगर हम लोग बोला कि हम रिपील के अलावा कोई बात सुनने के लिए तैयार नहीं है, रिपील के बगैर कुछ नहीं है। सरकार बोला ये नाम करो, दोबारा बोलने का कोशिश किया, हम उसको नकार दिया, ये बात हम नहीं सुनेंगे, बहुत सुन लिया रिपील को। बोला तब ठीक है तो हम लोग एक कोर्ट में चलो। कोर्ट में क्यों जगह, सरकार के साथ हमारा किसान का सीधा सवाल है, सरकार के साथ कोर्ट में हम नहीं जाएंगे, हम किसी कोर्ट का सवाल नहीं है। नहीं, कोर्ट बोला है कानूनी है क्या, गैर कानूनी, आपको कानूनी अधिकार हम चैलेंज नहीं कर रहे, हम कानून को चैलेंज कर रहे हैं, कानून किसान विरोधी है, इसलिए हमारा कोर्ट फोर्ट के जाने का कोई सवाल नहीं है। सीधा होगा तो होगा, नहीं तो हम लड़ेंगे मरेंगे, इसके अलावा कोई बात हमारे सामने। 9 राउंड में कोई भी नतीजा निकालने में सरकार असमर्थ रही है, साथ में ऊपर से ये तोहमत कि किसान का रवैया अड़ियल है, सरकार का रवैया अड़ियल है, ये बात स्पष्ट होती है कि 9 राउंड में भी सरकार इसको सुलझा नहीं सकी है। और ये अड़ियल रवैया सरकार का है, हमारा बिल्कुल अड़ियल नहीं है। जो कानून इस देश के अन्नदाता को नहीं चाहिए उसको आप जबरिया देकर क्या संदेश देश को देना चाहते हैं? आज भी वही वार्ता हुई है, वही चर्चा हुई है, सरकार ने उसी बात को फिर से रखा है, उसको हम लोगों ने नकार दिया है। देखो मेरी हिसाब से जजमेंट से भी मीटिंग अच्छे लंबा चलने का मतलब ही नहीं, हाँ या ना की गल है, बहुत ही लंबी तो कोई बहस छेड़ते होनी नहीं सी, वो बहस छेड़ना चाहते थे, अपने बहस छेड़ी नहीं है। होया की सर मीटिंग, एक बार एक लाइन से दसो की होया की? मीटिंग के यार कुछ नहीं होया, अभी क्या भी दसो तुम अच्छ कानूनों में रद्द करने फैसला होना सी, रद्द कर दो कि नहीं करते, जे मतलब उन्होंने रद्द करने आए नहीं, असी ने मतलब गल गांह तोरी खत्म करती मीटिंग, वॉकआउट करके वॉकआउट नहीं किया, साइलेंट हो गए सारे, साइलेंट हो के चुप करके वो खाना खाण बग गया मंत्री आके, उन्हें क्या भी ठीक है 15 तरीक की दोबारे तरीक, आप भी सोच लो, तुम भी सोच लो मैम, 15 नु जाओगे मीटिंग दे विच, 15 नु मीटिंग च जाओगे, जाने ही पौगा, जाओ तरीक सारे प्रवाल कर, कानून रिपील कीते ते बिना दूजी साडी कोई गल नहीं। उन्होंने सुप्रीम कोर्ट दी दा जिक्र कीता, असी बड़े स्पष्ट शब्दां च कहता भी कल्ला कॉन्स्टिट्यूशनल वैलिडिटी दा मसला नहीं, किसानां दे भविख दा सवाल है, बहुत सारे मुद्दे दे नाल जुड़े ने, सुप्रीम कोर्ट नूं इहदे च दखल नहीं देना चाहीदा। और असी सरकार जे जदों तक सरकार रिपील नहीं करती असी इत्थे उठ के नहीं जावांगे। यह आग्रह रहा कि रिपील के अतिरिक्त कोई और विकल्प अगर यूनियन दे तो सरकार उस पर विचार करेगी, लेकिन बहुत देर तक चर्चा के बाद भी कोई विकल्प आज प्रस्तुत नहीं किया जा सके, और इसलिए आज चर्चा का दौर यही स्थगित हुआ, और यूनियन और सरकार दोनों ने मिलकर यह तय किया है कि 15 जनवरी को पुनः दोपहर 12 बजे वार्ता के लिए इकट्ठा होंगे। ये सब कुछ सुन लिया, तो वड्डा सवाल इको पुछांगे, वड्डा सवाल असीं इह पुछांगे कि 26 जनवरी तो पहला किसानां ते केंद्र विचाले रेड़का मुक गया, इस सवाल ते बहस होगी। पैनल साडा मौजूद है, कौन तुहाडा तारुफ करा रहे फटाफट, मालवीन सिंह माली पोलीटिकल कमेंटेटर ने, अक्सर सोशल मीडिया ते टिप्पणियां तुसीं पढ़ते रहने हो, दयाल सोढी भारतीय जनता पार्टी के बुला रहे हैं, सीनियर आगू ने राणा बलजीत सिंह चहल कांग्रेस से बुला रहे हैं, यूथ लीडर ने राजीव गुदारा स्वराज इंडिया के हरियाणा के इंचार्ज है, जैक किसान अंदोलन जुड़े हुए जगिंदर यादव हरियाणा नाल, अक्सर बीजेपी इन्हां ते निशाने लाउंदी रहिंदी है। राजीव गुदारा ते बाकी मेहमानां दा सारां दा बहुत स्वागत करदे हां। राजीव गुदारा पहला सवाल तुहानूं करना चाहूँगा, राजीव गुदारा केंद्र सरकार दे अगे जां मरांगे जां जित्तांगे ये भी तख्ती आज लटका के तुसीं देख ली है, सवाल यह 2.5 घंटे की बैठक में 2.5 कदम भी नहीं चले, राजीव गुदारा तुहानूं सरकार दा हुण रुख किहड़े पासे लगता है, क्योंकि जिस तरीके नाल सुप्रीम कोर्ट दे विच 11 तरीक नूं सुनवाई हो सकती है
उस बाबत ते जो तोमर साहब ने बाहर आके किया उस बाबत हुण तुहानूं सरकार कहे ट्रैक ते लगदी पई जी बतारा। देखो सरकार दा जिहड़ा रास्ता है वो बिल्कुल साफ है, पहले दिन तो कारपोरेट दे पक्ष च भुगतना चाहती है, कारपोरेट नूं सारी खेती किसानी सौंपण दे इरादे नाल लगातार चल रही है, उस मंजिल तक पहुंचण दे जिहड़ी बीजेपी दी सरकार दी जिहड़ी मंजिल है ਉਹਦੇ ਵਾਸਤੇ ਕਈ ਤੌਰ ਤਰੀਕੇ ਅਪਣਾ ਰਹੀ ਹੈ। ਕਦੇ ਲੋਕਾਂ ਨੂੰ ਵੰਡਣ ਦੀ ਗੱਲ ਕਰਦੀ ਹੈ, ਕਦੇ ਅੰਦੋਲਨ ਤੇ ਆਰੋਪ ਲਾਉਂਦੀ ਹੈ, ਕਦੇ ਕਹਿੰਦੀ ਕਿਸਾਨਾਂ ਦਾ ਅੰਦੋਲਨ ਨਹੀਂ, ਤਰ੍ਹਾਂ ਤਰ੍ਹਾਂ ਦੇ ਪੈਂਤਰੇ ਚੱਲਦੀ ਹੈ ਕਿ ਕਿਸੇ ਤਰ੍ਹਾਂ ਟੁੱਟ ਜਾਣ ਇਹਨਾਂ ਦੇ ਵਿੱਚ, ਕਿਸ ਤਰ੍ਹਾਂ ਦਾ ਆਰੋਪ ਲਾਏ ਜਾ ਸਕਣ। ਦੂਜੇ ਪਾਸੇ ਗੱਲਬਾਤ ਦੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦੀ ਹੈ ਕਿ ਅਸੀਂ ਗੱਲਬਾਤ ਕਰ ਰਹੇ ਹਾਂ, ਕਿਸਾਨ ਜਿੱਤੇ ਅੜੇ ਨੇ। ਤੀਜੀ ਗੱਲ ਕੇਪੀ ਜੀ ਕਿ ਹੁਣ ਅਲਟੀਮੇਟਲੀ ਇਹ ਵੀ ਕੋਸ਼ਿਸ਼ ਹੈ ਕਿ 11 ਤਰੀਕ ਨੂੰ ਸੁਣਵਾਈ ਹੋਏਗੀ, ਸ਼ਾਇਦ ਸੁਪਰੀਮ ਕੋਰਟ ਸਰਕਾਰ ਨੂੰ ਬਚਾਉਣ ਦਾ ਕੋਈ ਰਾਹ ਦੱਸ ਦੇਵੇ, ਉਹ ਵੀ ਕੋਸ਼ਿਸ਼ ਸਰਕਾਰ ਕਰ ਰਹੀ ਲੱਗਦੀ। ਅੱਛਾ ਜੀ ਗੁਰਦਾਰ ਮੈਂ ਵਾਪਸ ਆਊਂਗਾ ਤੁਹਾਡੇ ਕੋਲ। ਮਾਲਵ ਸਿੰਘ ਮਾਲੀ, ਤੁਹਾਨੂੰ ਸਰਕਾਰ ਹੁਣ ਕਿਹੜੇ ਟਰੈਕ 'ਤੇ ਲੱਗਦੀ ਪਈ ਹੈ? ਇਹ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਦੇ ਤੌਰ 'ਤੇ ਇਹ ਗੱਲ ਦੱਸੇ ਪਏ ਰਾਜੀਵ ਗੁਦਾਰਾ, ਇਹ ਕਹਿੰਦੇ ਵੀ ਸੁਪਰੀਮ ਕੋਰਟ ਦੇ ਜ਼ਰੀਏ ਕੋਈ ਰਾਹ ਕੱਢਿਆ ਜਾ ਸਕਦਾ ਹੈ। ਮਾਲੀ ਸਾਹਿਬ, ਤੁਹਾਨੂੰ ਵੀ ਸੁਪਰੀਮ ਕੋਰਟ ਵਾਲਾ ਰਾਹ ਹੀ ਲੱਗਦਾ ਪਿਆ ਜਾਂ ਕੋਈ ਹੋਰ ਰਾਹ ਤੁਹਾਡੀ ਨਜ਼ਰ ਵਿੱਚ ਹੈਗਾ? ਨਹੀਂ ਸਰ, ਮੈਂ ਕਿਹਾ ਜੀ ਇੱਕ ਮਿੰਟ, ਮੈਂ ਕਹਿ ਰਿਹਾ ਸੀ ਰਾਹ ਕੱਢਿਆ ਨਹੀਂ ਜਾ ਸਕਦਾ, ਸਰਕਾਰ ਇਸ ਤਰ੍ਹਾਂ ਦੀ ਕੋਸ਼ਿਸ਼ ਦੇ ਵਿੱਚ ਹੈ ਕਿ ਸੁਪਰੀਮ ਕੋਰਟ ਦੇ ਕੰਧੇ ਤੇ ਚਲਾ ਕੇ ਕੋਈ ਗੱਲ ਕੰਧੇ ਤੇ ਰੱਖ ਕੇ ਉਧਰੋਂ ਕੋਈ ਇਹ ਜਾਂ ਕੰਮ ਮਦਦ ਲੈ ਸਕੇ, ਇਹ ਜਾਂ ਕੋਈ ਬਹਾਨਾ ਲਵੇ। ਠੀਕ ਠੀਕ ਹੈ ਜੀ ਬੁਦਾਰਾ। ਹਾਂ ਜੀ ਮਾਲੀ ਸਾਹਿਬ, ਦੇਖੋ ਜੀ ਗੱਲ ਇਹ ਆ ਵੀ ਹੁਣ ਤੱਕ ਦੀ ਜਿੰਨੀ ਬਹਿਸ ਮੁਹਾਸਾ ਚੱਲਿਆ, ਜਿੰਨੀਆਂ ਮੀਟਿੰਗਾਂ ਹੋਈਆਂ ਨੇ, ਉਹ ਬੜੀਆਂ ਸਫਲ ਹੋਈਆਂ ਨੇ, ਸ਼ਾਨਦਾਰ ਹੋਈਆਂ ਨੇ ਤੇ ਉਹਨਾਂ ਨੇ ਨਤੀਜੇ ਕੱਢੇ ਨੇ। ਉਹਦਾ ਅੰਤਮ ਸੱਚ ਇਹ ਆ ਵੀ ਕਿਸਾਨ ਅੰਦੋਲਨ ਦਾ ਸੱਚ ਆ ਜਿਹੜਾ ਉਹ ਸਿਰ ਚੜ ਕੇ ਬੋਲ ਰਿਹਾ, ਉਹ ਜਿੱਤਿਆ। ਸਰਕਾਰ ਦੀ ਹਾਰ ਆ ਜਿਹੜੀ ਉਹ ਕੰਧ ਤੇ ਲਿਖੀ ਗਈ ਆ, ਜਿਹੜੀ ਵਿਚਾਰ ਚਰਚਾ ਚ ਵੀ ਲਿਖੀ ਗਈ ਆ, ਜਿਹੜੀ ਅੰਦੋਲਨ ਚ ਵੀ ਲਿਖੀ ਗਈ ਆ। ਹੁਣ ਜਿਹੜੀ ਸਰਕਾਰ ਆ ਉਹ ਲੜਦੀ ਰਹੀ ਆ ਆਪਣੀ ਸ਼ਾਨ ਬਚਾਉਣ ਲਈ, ਇਹਦੇ ਕਰਕੇ ਉਹ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਨੇ ਜਿਹੜੇ ਵਰਤ ਰਹੀ ਆ। ਪਹਿਲੀ ਗੱਲ ਜੀ, ਕੋਈ ਵੀ ਮੀਟਿੰਗ ਬੇਸਿਕਤਾ ਨਹੀਂ ਰਹੀ, ਮੈਂ ਪਹਿਲਾਂ ਇਹ ਕਹਿਣਾ ਚਾਹੁੰਦਾ, ਇਹ ਪ੍ਰਵਚਨੀ ਗਲਤ ਆ। ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਆ ਸਰ, ਮੈਂ ਤੁਹਾਡਾ ਸਹਿਮਤ ਆ। ਮਾਲੀ ਸਾਹਿਬ ਬੋਲੋ। ਕਿਉਂਕਿ ਹਰ ਇੱਕ ਮੀਟਿੰਗ ਦੇ ਵਿੱਚ ਇੱਕ ਪੜਾਅ ਤੋਂ ਲੈ ਕੇ 9ਵੇਂ ਪੜਾਅ ਤੱਕ ਸਰਕਾਰ ਨੂੰ ਹਰਾਇਆ ਗਿਆ, ਨੈਤਿਕ ਤੌਰ ਤੇ, ਦਲੀਲ ਦੇ ਤੌਰ ਤੇ, ਸੰਵਿਧਾਨ ਦੇ ਤੌਰ ਤੇ, ਕਾਨੂੰਨ ਦੇ ਤੌਰ ਤੇ, ਜਿਹਦੇ ਵਿੱਚੋਂ ਆਖਰੀ ਸਿੱਟਾ ਕੀ ਆ, ਸਾਰੀਆਂ ਵਿਹਾਰ ਚਤਰਾਈਆਂ, ਸਾਰੀਆਂ ਚਵਰੀਕੀਆਂ, ਸਾਰੀਆਂ ਚਾਣਕੀ ਚਾਲਾਂ ਨੇ ਜਿਹੜੀਆਂ ਉਹਨੂੰ ਕਿਸਾਨ ਅੰਦੋਲਨ ਨੇ ਹਰਾਤਾ ਤੇ ਮਸਲਾ ਫੋਕਸ ਕਰਤਾ ਵੀ ਗੱਲ ਕਿੱਥੇ ਖੜੀ ਆ। ਸੋ ਇਸ ਕਰਕੇ ਇਹ ਇਹ ਜਿਹੜੀਆਂ ਮੀਟਿੰਗਾਂ ਨੇ ਐਡਾ ਵੱਡਾ ਟਕਰਾਅ ਦੇ ਵਿੱਚ, ਐਡੇ ਵੱਡੇ ਖਿਲਾਰੇ ਦੇ ਵਿੱਚ ਮਸਲੇ ਨੂੰ ਫੋਕਸ ਕਰ ਦੇਣਾ, ਇਹ ਬਹੁਤ ਵੱਡੀ ਪ੍ਰਾਪਤੀ ਆ। ਤੇ ਸਰਕਾਰ ਇਹ ਮਸਲੇ ਨੂੰ ਜਿਹੜਾ ਫੋਕਸ ਹੋ ਗਿਆ ਇਹ ਤੋਂ ਟਾਲਾ ਵੱਟਣਾ ਚਾਹੁੰਦੀ ਆ, ਉਹਦੇ ਵਿੱਚ ਹੀ ਉਹ ਸੁਪਰੀਮ ਕੋਰਟ ਦਾ ਸਹਾਰਾ ਲੈਣਾ ਚਾਹੁੰਦੀ ਆ। ਠੀਕ ਠੀਕ ਹੈ। ਮਾਲੀ ਸਾਹਿਬ ਨੇ ਕਿਹਾ ਬੈਠਕ ਕੋਈ ਬੇਸਿੱਟਾ ਨਹੀਂ ਹੈਗੀ, ਇਹਦਾ ਕੋਈ ਨਾ ਕੋਈ ਤਾਂ ਨਤੀਜਾ ਨਿਕਲਦਾ ਨਜ਼ਰ ਆ ਰਿਹਾ, ਸੰਵਾਦ ਹੋ ਰਿਹਾ, ਡਾਇਲੋਗ ਹੋ ਰਿਹਾ। ਦਿਆਲ ਸੋਢੀ ਜੀ, ਦਿਆਲ ਸੋਢੀ ਜੀ, ਅੰਦਰ ਇੱਕ ਚਰਚਾ ਇਹ ਵੀ ਹੋਈ ਹੈ ਕਿ ਬੀਜੇਪੀ ਦੇ ਲੀਡਰ ਆ ਜਿਹੜੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਗਾਲਾਂ ਵਾਲੀ ਭਾਸ਼ਾ ਦਾ ਇਸਤੇਮਾਲ ਕਰ ਰਹੇ ਆ, ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕਰ ਰਹੇ ਆ। ਦਿਆਲ ਸੋਢੀ ਜੀ, ਤੁਹਾਡੇ 'ਤੇ ਵੀ ਫੋਕਸ ਹੋ ਗਿਆ ਅੰਦਰ, ਦਿਆਲ ਸੋਢੀ ਜੀ ਕੀ ਕਹੋਗੇ ਤੁਸੀਂ? ਕੇਪੀ ਸਿੰਘ ਜੀ, ਦੇਖੋ ਮੈਂ ਪਹਿਲਾਂ ਵੀ ਜਿਹੜੀ ਡਿਬੇਟ ਦੇ ਵਿੱਚ ਤੁਹਾਡੇ ਨਾਲ ਵੀ ਆਇਆ, ਹੋਰ ਚੈਨਲਾਂ 'ਤੇ ਵੀ ਆਇਆ, ਮੈਂ ਤੁਹਾਨੂੰ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਪੰਜਾਬ ਦੀ ਜਿਹੜੀ ਸਾਡੀ ਸਟੇਟ ਦੀ ਬਾਡੀ ਆ, ਚਾਹੇ ਸਾਡੇ ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ, ਚਾਹੇ ਸਾਡੇ ਜਨਰਲ ਸੈਕਟਰੀ ਆ, ਚਾਹੇ ਮੈਂ ਵਾਈਸ ਪ੍ਰਧਾਨ ਹਾਂ, ਅਸੀਂ ਸਟੇਟ ਬਾਡੀ ਵੱਲੋਂ ਕਦੇ ਵੀ ਕਿਸਾਨਾਂ ਦੇ ਅੰਦੋਲਨ ਨੂੰ ਜਾਂ ਨਕਸਲਾਈਟ ਜਾਂ ਕਿਸੇ ਹੋਰ ਮੂਵਮੈਂਟ ਦੇ ਨਾਲ ਨਹੀਂ ਜੁੜਿਆ। ਲੇਕਿਨ ਜਿਹੜੇ ਕੋਈ ਜਿਸ ਤਰ੍ਹਾਂ ਦੇ ਕੋਈ ਆਪਣੇ ਵਿਅਕਤੀ ਤੌਰ ਦੇ ਉੱਤੇ ਵਿਅਕਤੀ ਕੀ ਫੀਲ ਕਰਕੇ ਉਹ ਗੱਲ ਕਹਿੰਦੇ ਨੇ, ਮੈਂ ਉਹਨਾਂ ਦੇ ਵਿਚਾਰਾਂ ਨਾਲ ਜਾਂ ਸਾਡੀ ਸਟੇਟ ਜਿਹੜੀ ਇਕਾਈ ਹੈ, ਅਸੀਂ ਬਿਲਕੁਲ ਸਹਿਮਤ ਨਹੀਂ ਹਾਂ ਉਹਨਾਂ ਵਿਚਾਰਾਂ ਦੇ। ਅਸੀਂ ਤਾਂ ਇਹ ਕਹਿੰਦੇ ਹਾਂ ਕਿ ਬਿਲਕੁਲ ਕਿਸਾਨਾਂ ਦਾ ਅੰਦੋਲਨ ਹੈ। ਮੈਂ ਮਾਲੀ ਸਾਹਿਬ ਦੀ ਜਿਹੜੀ ਸਟੇਟਮੈਂਟ ਹੈ ਉਹਨਾਂ ਦੇ ਨਾਲ ਵੀ ਸਹਿਮਤ ਹਾਂ ਕਿ ਜਿਹੜੀਆਂ ਮੀਟਿੰਗਾਂ ਨੇ, ਮੀਟਿੰਗਾਂ ਦੇ ਵਿੱਚ ਗੱਲਬਾਤ ਜਿਸ ਤਰ੍ਹਾਂ ਦੀ ਚੱਲ ਰਹੀ ਹੈ ਉਹ ਬਿਲਕੁਲ ਅਸੀਂ ਕਹਿ ਸਕਦੇ ਹਾਂ ਕਿ ਆਖਰੀ ਪੜਾਅ ਦੇ ਉੱਪਰ ਪਹੁੰਚੀ ਹੋਈ ਹੈ। ਇਹਦਾ ਸਾਰਥਕ ਨਤੀਜਾ ਜ਼ਰੂਰ ਮੈਨੂੰ ਲੱਗਦਾ ਨਿਕਲੂਗਾ, ਕਿਉਂਕਿ ਜਿਸ ਤਰ੍ਹਾਂ ਦਾ ਦਿਆਲ ਸੋਢੀ ਜੀ, ਦਿਆਲ ਸੋਢੀ ਜੀ, ਦਿਆਲ ਸੋਢੀ ਜੀ, ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਸਾਡੀ ਪੰਜਾਬ ਇਕਾਈ ਸਹਿਮਤ ਨਹੀਂ ਹੈਗੀ, ਪਰ ਜਿਸ ਤਰੀਕੇ ਨਾਲ ਤੁਸੀਂ ਉੱਥੇ ਜਾ ਕੇ ਲਾ ਐਂਡ ਆਰਡਰ 'ਤੇ ਸਵਾਲ ਖੜਾ ਕਰਦੇ ਹੋ ਪੰਜਾਬ ਦੇ, ਸਰ ਇਉਂ ਲੱਗਦਾ ਕਿ ਤੁਸੀਂ ਜੇ ਉੱਧਰੋਂ ਸੁਪਰੀਮ ਕੋਰਟ ਵਾਲਾ ਕੋਈ ਰਾਹ ਲੱਭਦੇ ਪਏ ਹੋ ਤਾਂ ਇੱਧਰ ਤੁਸੀਂ ਗਵਰਨਰ ਦੇ ਜ਼ਰੀਏ ਕੋਈ ਰਾਹ ਲੱਭਦੇ ਪਏ ਹੋ। ਦਿਆਲ ਸੋਢੀ, ਇਸ ਕਰਕੇ ਤੁਹਾਡੀ ਨੀਤ 'ਤੇ ਸ਼ੱਕ ਹੈ? ਕੇਪੀ ਜੀ, ਜਿਹੜੀ ਲਾ ਐਂਡ ਆਰਡਰ ਦੀ ਪੰਜਾਬ ਦੀ ਸਥਿਤੀ ਹੈ ਉਹਦੇ 'ਤੇ ਵੀ ਆਪਾਂ ਕਿਤੇ ਚਰਚਾ ਕਰ ਲਾਂਗੇ। ਸਰ ਚਰਚਾ ਹੁਣੇ ਕਰ ਲੈਂਦੇ, ਸਰ ਚਰਚਾ ਹੁਣੇ ਕਰ ਲੈਂਦੇ ਆ। ਜੇ ਗੋਆ ਸਿੱਟਿਆ, ਗੋਆ ਸਿੱਟਿਆ, ਗੋਆ ਸਿੱਟੇ ਵਾਲੇ 'ਤੇ 307 ਦਾ ਪਰਚਾ ਹੋਣਾ ਚਾਹੀਦਾ, ਤੁਸੀਂ ਕੰਡੈਮ ਕਿਉਂ ਨਹੀਂ ਕੀਤਾ ਉਦੋਂ ਵੀ 307 ਦਾ ਪਰਚਾ ਨਹੀਂ ਹੋਣਾ ਚਾਹੀਦਾ? ਭਾਈ ਸਾਡਾ ਵਿਰੋਧ ਹੋ ਰਿਹਾ, ਠੀਕ ਆ, ਜਿਹੜੀ ਕਾਰਵਾਈ ਕਰਨੀ ਆ ਕਰੋ, ਹੋਰ ਤਰੀਕੇ ਕਰੋ, 307 ਦਾ ਪਰਚਾ ਹੋ ਰਿਹਾ ਸਰ।
मैं देखो के पी सिंह जी जिन्होंने परचा दर्ज किया जो दस सकते हैं जिहड़े अफसर ने किया, लेकिन मैं तो एक गल दसदा लॉ एंड ऑर्डर की स्थिति की बठिंडा की, तुसी मैनू एक मिनट दिओ। मैं 25 तरीक की तुसी गल करना चाहते हो, मैं ठीक है तुसी वो गल कर लो दयाल सोडी जी, पर मेरा सवाल है सर जे गोवा सिटन से 307 का परचा हो रहा कंडैम तो कर सकती थी बीजेपी या नहीं कर सकती थी? जिवें हुण तुसी कह रहे हो कि असीं इहनूं नक्सली नहीं कहिंदे, असीं इहनूं आ नहीं कहिंदे कि असीं कंडैम करते हैं खारिज करते हैं। देखो असीं मैं एक गल के पी सिंह जी तुहानूं कहना चाहुंदा है कि जिहड़ा किसान है वह कदे भी अजिही हरकत नहीं करता, ना ही किसान कोई भन्न तोड़ वाली गल करता, उन्होंने जो धरने छां। दयाल सोडी जी मेरा सवाल हो रहा सर, दयाल सोडी जी 307 का परचा करना गलत सी जां सही? देखो जी वो अफसर ने किया उही दस सकते हैं, इहदा मतलब अफसर ने किया सर, इउं लगता है कि कैप्टन अमरिंदर सिंह की सरकार तो तुहाडे नाल खड़ी है, 307 का परचा करती पी है वो, तुसीं कह रहे हो लैंड ऑर्डर की स्थिति खराब है इत्थे, वो तो तुहाडे नाल खड़ी है, तुहाडी गल मानदी पी है वो? नहीं नहीं नहीं, ये गल बिल्कुल गलत है, वो सरकार ने जिहड़े अफसर ने किया जां सरकार दी जिहड़ी चल रही है उही दस सकते हैं, लेकिन मैं अज भी कहना कि किसान कदे भी एक मिनट के पी सिंह जी मेरी गल सुनो, किसानां दे आगूआं ने यह गल कह दिती कि साडा जिहड़ा इह टावर भन्ने जा रहे हैं साडा कोई हथ नहीं, ना साडी कोई इहो जी सजैशन है भी टावरां नूं भन्नो, उन्होंने कहा सी कि सिम चेंज करा लो, लेकिन जे पंजाब दे विच टावर भन्ने गए ने तो फिर वह किहड़े व्यक्ति ने? चलो ठीक है सर, एक छोटा ब्रेक लवेंगे, ब्रेक तो वापस आवेंगे, यस नो तो जा मरेंगे जा जितेंगे तक हासिल की है। मिस्टर माली कह रहे हैं बैठक बेसिटा नहीं रही, सरकार दलीलों नाल हराया जा रहा, पर असी यह कहने कि हराना जितना का मसला नहीं है, मसला यह है कि खेती कानून सरकार रद्द कर सकती कि नहीं कर सकती, सरकार की दलील में दम है कि नहीं है, क्योंकि जे किसान जथेबंधियां यह गल कह रही हैं कि फैडरल स्ट्रक्चर से सीधा हमला है उसनों एड्रैस किया जा रहा कि नहीं किया जा रहा, वापस आके सारे सवाल होंगे जरूर। फिर कि 26 जनवरी तो पहला किसानों के केंद्र विचाले रेड़ का मुकेगा। राणा बलजीत सिंह चहल सर एक चीज़ क्लीयर कर दो, पब्लिक डोमेन के बहुत बड़ा सवाल तुहाडे ते कीता जा रहा है कि अंदर खाते तुसी मिले हुए हो, क्योंकि जिस तरीके ना तुसी परचे दर्ज करते पे हो, जिस तरीके ना तुसी वो किसान जथेबंधियां विद्रोह चलते पे हो, इउं लगता कि राणा बलजीत चहल के सरकारां आपदे तरीके नाल ही काम करदियां हुंदियां, जिहड़ी सियासत होर तरीके नाल चलदी हुंदी आ। नहीं नहीं के पी साहब, मैं कल भी अपनी एक डिबेट दे तुहानूं गल क्लीयर कर चुके हां कि जिहड़ा 307 दे मुकदमे दी गल होई सी ओह ऐन मौके दे उपर जदों ट्रैक्टर ले जा के गोहा सिट रहे सी, ओह अगे जा के एक बीजेपी दा वर्कर ओह ट्रैक्टर दे अगे लिट गया, जदों लिटण दे कारण किसानां दा विरोध सीगा उहनां नूं रोकण वास्ते लिटिया सी ओह कि ट्रैक्टर नूं रोकिया जावे, क्योंकि किसानां दे उपर बीजेपी दे वर्कर सी जिहड़े अटैक कर रहे सी, ओह जदों लिटिया उहने साइड तों करके ट्रैक्टर टपा लिया, ऐन मौके दे उपर उस चीज़ नूं देखदे 307 दा SHO ने मुकदमा दर्ज करता, जदों पुलिस ने आपदी फाइंडिंग्स पाईआं गईआं मुकदमे सारे रद्द कीते गए आ, ओह कोई इदां दा मुकदमा नहीं सीगा, सिर्फ उत्थे एक विरोध सीगा जो प्रोटेस्ट सीगा उहनूं देखदे होए उत्थे आपदी अमन कानून की स्थिति बनाउण वास्ते पुलिस वनियों जोर लाया गया सी, अदरवाइज कोई परचे वाली गल है नहीं भी 307 दा परचा रद्द हो गया SHO बदलता उत्थों। नहीं तुसीं रल के तां नहीं खेडदे पे सर, इह सवाल है पब्लिक डोमेन दे विच पुछिआ जा रिहा, मैं तां लोकां दा सवाल करदा सर। मेरी एक गल सुणो के पी साहब, कैप्टन अमरिंदर सिंह दी नीत ते नीति दे उपर कदे नहीं शक कीता जा सकता, असीं बिल्कुल पहले दिन दे उपर इस किसान अंदोलन दे नाल खड़े आ, बड़े पीसफुली प्रोटेस्ट शुरू होए आ कोविड दे टाइम भी, जिहड़ियां अज सुप्रीम कोर्ट दीआं गल्लां इह करदे आ कि अज कोविड आ जी उत्थे किसान इन्ना इकट्ठ नहीं कर सकदे, पर कैप्टन अमरिंदर सिंह ने उदों भी अलाउ कीता किसानां नूं कि तुसीं इत्थे आपदा बड़े शांतमई ढंग नाल लॉ एंड ऑर्डर दी स्थिति देखदे होए प्रोटेस्ट कीतो करो, तो उहदे उपर ही फुल चढ़ाए किसानां ने। चलो ठीक है, ये तुहाडी पॉलिटिक्स चलती रहेगी इस सब दे विचाले। गुदारा साहब सर जिहड़ा एक वार वार एक छोटी कमेटी वाला सवाल चुक्या जा रहा है, सुप्रीम कोर्ट वाला सवाल मैं तुहाडे तों पहलां लै चुकी हाँ, छोटी कमेटी वाला सवाल है उसनों किसान जथेबंदियां बैठक दे विच फिर एड्रैस करनगियां, पर यह सवाल लगातार आ रहा है सर, छोटी कमेटी बनाउण दा मतलब की है? 40-42 लीडर अंदर जांदे आ, क्यों इन्नी वड्डी गिनती विच उत्थे सरकार दे सामने पेश हुंदे आ, छोटी कमेटी नाल किवें मसला हल हो जूगा? जी गुदारा थोड़ा समझा सकदे हो सर तुसीं? सर नहीं होएगा, ना ही सरकार की कोई कमेटी बना के हल करने की नीयत है। तुसी याद करो जो राज्यसभा दे विच लोकसभा दे विच मामला आया ते बार बार उत्थे सांसदां ने जिहड़े विपक्ष दे सी उन्होंने कहा सी इहनूं कमेटी कोल भेज दिओ, सिलेक्शन कमेटी कोल जिहड़ी पार्लियामेंटरी कमेटी है संसदीय कमेटी कोल भेज दिओ, उत्थे इहदे बारे इहनूं कोख्या जावे, चंगी तरह इहदी जांच कीती जावे, गलबात होवे देश दे विचों, किसानां दे स्टेक होल्डर दे ओपीनियन लए जाण। सरकार ने नहीं मन्निया, सरकार ने उहनूं खारिज कीता सी, हुण सरकार किहड़े मूंह तों इह कहिंदी है कि कमेटी बना दित्ती जावे ते चर्चा कर ली जाएगी, हुण सारे इशूज ते चर्चा हो गई, सारे इशूज ते उन्होंने दस दिता गया कि आह पॉइंट ने, इन्हां पॉइंटां करके इह बिंदू ने जिहदे करके कानूनां नूं रिपील करन दी लोड़ है। हुण सरकार की कहिंदी है, सरकार एक स्टेज ते आई कहिंदी वी असीं आह अमेंडमेंट करन नूं तैयार हां,
ਜਦੋਂ ਤੁਸੀਂ ਅਮੈਂਡਮੈਂਟ ਦੀ ਗੱਲ ਕਰਦੇ ਹੋ ਕਿਸਾਨਾਂ ਨੇ ਤੁਹਾਨੂੰ ਦੱਸਿਆ ਕਿ ਇਹ ਜਿਹੜੀ ਅਮੈਂਡਮੈਂਟ ਤੇ ਜਿਹੜੀ ਲੋੜ ਹੈ ਇਹਦੇ ਵਿੱਚ ਜਿਹੜੀ ਤੁਸੀਂ ਅਮੈਂਡਮੈਂਟ ਕਹਿ ਰਹੇ ਹੋ ਤੇ ਜਿਹੜੀ ਕਮੀਆਂ ਨੇ ਉਹਦੇ ਕਰਕੇ ਕਾਨੂੰਨ ਦਾ ਰਹਿਣਾ ਹੀ ਵਾਜਿਬ ਨੀਗਾ। ਉਹ ਆਪਣੇ ਆਪ ਚ ਪ੍ਰੂਵ ਕਰਦਾ ਹੈ ਕਿ ਕਾਨੂੰਨ ਹੋਣਾ ਹੀ ਗਲਤ ਹੈ, ਫਿਰ ਸਰਕਾਰ ਕਿਉਂ ਨੀ ਮੰਨਦੀ ਇਸ ਗੱਲ ਨੂੰ? ਕਾਨੂੰਨ ਬਣਾਇਆ ਗਿਆ ਇਹ ਕੱਲਾ ਪੰਜਾਬ ਹਰਿਆਣਾ ਦੇ ਲਈ ਨਹੀਂ ਹੈਗਾ। ਅਰਜੀਵ ਦਾਰਾ, ਉਸ ਆਰਗੂਮੈਂਟ ਨੂੰ ਤੁਸੀਂ ਕਿਵੇਂ ਐਡਰੈਸ ਕਰੋਗੇ? ਸਰ, ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਠੀਕ ਗੱਲ ਹੈ ਕਿ ਜਿਹੜਾ ਕਾਨੂੰਨ ਬਣਿਆ ਉਹ ਪੂਰੇ ਦੇਸ਼ ਦੇ ਕਿਸਾਨਾਂ ਤੇ ਲਾਗੂ ਹੋਏਗਾ, ਤੇ ਇਹੀ ਪਹਿਲਾ ਇਤਰਾਜ਼ ਇਸ ਕਾਨੂੰਨ ਦੇ ਉੱਤੇ ਕਿ ਇੰਡੀਆ ਦਾ ਜਿਹੜਾ ਫਿਚਰ ਹੈ ਉਹਦੇ ਵਿੱਚ ਕਿਸਾਨ ਜਿਹੜੇ ਰਾਜ ਨੇ ਉਹਨਾਂ ਦੇ ਅਧਿਕਾਰ ਨੇ ਖੇਤੀਬਾੜੀ ਤੇ ਮਾਰਕੀਟਿੰਗ। ਸਰਕਾਰ ਨੇ ਇਹਨਾਂ ਨੂੰ ਡਾਇਵਰਟ ਕਰਕੇ ਦੂਜੇ ਪਾਸੇ ਲਿਜਾ ਕੇ ਖੇਤੀ ਤੇ ਇਹਦੀ ਜਿਹੜੇ ਬਾਜ਼ਾਰ ਨੂੰ ਕੰਟਰੋਲ ਕਰਨ ਦਾ ਜਿਹੜਾ ਤਰੀਕਾ ਅਪਣਾਇਆ ਉਹ ਫੈਡਰਲ ਸਟਰਕਚਰ ਦੇ ਰਾਜਾਂ ਦੇ ਅਧਿਕਾਰਾਂ ਤੇ ਅਟੈਕ ਹੈ। ਐਸੇ ਕਰਕੇ ਕਾਨੂੰਨ ਨਹੀਂ ਰਹਿਣਾ ਚਾਹੀਦਾ। ਦੈਟਸ ਦਾ ਬੇਸਿਕ ਆਰਗੂਮੈਂਟ। ਜਿਹੜਾ ਸਰਕਾਰ ਆਪਦੇ ਪੱਖ 'ਚ ਲੈ ਰਹੀ ਹੈ ਉਹ ਸਰਕਾਰ ਦੇ ਖਿਲਾਫ ਹੈ। ਅਰਜੀਵ ਦਾਰਾ ਉਹ ਇਸ ਕਰਕੇ ਤੁਹਾਡੇ ਤੇ ਸਵਾਲ ਚੁੱਕ ਰਿਹਾ ਕਿਉਂਕਿ ਅੱਜ ਵੀ ਉਹ ਇਹ ਗੱਲ ਕਹਿਣਾ ਚਾਹ ਰਿਹਾ ਕਿ ਅੰਦੋਲਨ ਪੰਜਾਬ ਹਰਿਆਣਾ ਦਾ ਦੇਸ਼ ਵਿਆਪੀ ਨਹੀਂ ਹੈਗਾ। ਉਹ ਅੱਜ ਵੀ ਇਹ ਗੱਲ ਕਹਿ ਕੇ ਤੁਹਾਨੂੰ ਇਹ ਐਡਰੈਸ ਕਰ ਰਿਹਾ? ਸਰ, ਉਹ ਜਿਹੜਾ ਕਰ ਰਹੇ ਨੇ ਉਹ ਅੱਖਾਂ ਬੰਦ ਕਰ ਸਕਦੇ ਨੇ। ਤੁਸੀਂ ਬਿਹਾਰ ਦੇ ਵਿੱਚ ਜਿਹੜੇ ਪਿਛਲੇ ਦਿਨ ਅੰਦੋਲਨ ਹੋਇਆ ਉਹਨੂੰ ਕਿਵੇਂ ਭੁੱਲ ਜਾਓਗੇ? ਤਮਿਲਨਾਡੂ ਦੀ ਜਿਹੜਾ ਅੰਦੋਲਨ ਹੋਇਆ, ਤੇਲੰਗਾਨਾ, ਮਹਾਰਾਸ਼ਟਰ, ਰਾਜਸਥਾਨ ਦੇ ਸ਼ਾਹਜਹਾਂਪੁਰ ਤੇ ਜਿਹੜੇ ਲੋਕ ਆਏ ਬੈਠੇ ਨੇ, ਤੁਸੀਂ ਕਿਹੜੇ ਕਿਹੜੇ ਸਟੇਟ ਦੀ ਗੱਲ ਕਰੋ, ਸਟੇਟ ਦੀ ਗੱਲ ਕਰੋਗੇ ਜਿੱਥੇ ਲੋਕ ਨਹੀਂ ਆਏ ਹੋਏ? ਉੱਤਰ ਪ੍ਰਦੇਸ਼ ਤੋਂ ਲੋਕ ਆ ਰਹੇ ਨੇ, ਗਾਜੀਪੁਰ ਦੇ ਵਿੱਚ ਬੈਠੇ ਨੇ, ਉੱਤਰਾਖੰਡ ਤੋਂ ਆਏ ਨੇ, ਮੱਧ ਪ੍ਰਦੇਸ਼ ਤੋਂ ਆਏ ਨੇ, ਪੂਰੇ ਦੇਸ਼ ਦੇ, ਕਰਨਾਟਕ ਦੇ ਵਿੱਚ ਕਿੰਨੀ ਵਾਰ ਵਿਧਾਨ ਸਭਾ ਦੇ ਪ੍ਰੋਟੈਸਟ ਹੋਏ, ਉੱਥੇ ਕਿੰਨੇ ਲਗਾਤਾਰ ਬੰਦ ਹੋਏ, ਇਹ ਇਹਨਾਂ ਨੂੰ ਦਿਸਦਾ ਨੀ ਜੇ ਦੇਖਣਾ ਹੀ ਨੀ ਚਾਹੁੰਦੇ? ਅਸਲ ਚ ਦੇਖਣਾ ਕੀ ਚਾਹੁੰਦੇ ਨੇ? ਪੂਰਾ ਸਟੇਟ, ਪੂਰਾ ਦੇਸ਼ ਨੀ ਦੇਖਣਾ ਚਾਹੁੰਦੇ, ਇਹ ਕਾਰਪੋਰੇਟ ਹਾਊਸਿਸ ਨੂੰ ਦੇਖਣਾ ਚਾਹੁੰਦੇ ਨੇ ਜਿਨ੍ਹਾਂ ਕੋਲੋਂ ਇਲੈਕਟੋਰਲ ਬੌਂਡ ਦੇ ਮਾਧਿਅਮ ਤੇ ਨਾਲ ਪੈਸਾ ਲੈਣਾ ਇਹਨਾਂ ਨੇ ਤੇ ਜਿਹੜਾ ਲਿਆ ਹੈ। ਐਸੇ ਕਰਕੇ ਉਹ ਕਾਨੂੰਨ ਬਣਾਇਆ ਸੀ ਕਿ ਉਹਦੇ ਬਦਲੇ ਚ ਉਹ ਨਹੀਂ ਦੱਸਣਾ ਕਿ ਕਿਹੜਾ ਪੈਸਾ ਕਿੱਥੋਂ ਆਇਆ। ਇਸ ਕਰਕੇ ਉਹ ਕਾਨੂੰਨ ਬਣਾਇਆ ਤੇ ਉਸੇ ਦੀ ਪੂਰਤੀ, ਉਸੇ ਦਾ ਜਿਹੜਾ ਵਾਪਸ ਮੋੜ ਰਹੇ ਨੇ ਇਹਨਾਂ ਨੂੰ ਤੇ ਕਾਨੂੰਨ ਲੈ ਕੇ ਆਏ ਨੇ। ਠੀਕ ਹੈ ਦਿਆਲ ਸੋਢੀ, ਤੁਸੀਂ ਜਿਸ ਤਰੀਕੇ ਨਾਲ ਕਹਿੰਦੇ ਹੋ ਪੰਜਾਬ ਇਕਾਈ ਇਸ ਤਰ੍ਹਾਂ ਦੇ ਬਿਆਨਬਾਜ਼ੀਆਂ ਦੀ ਹਮਾਇਤ ਨਹੀਂ ਕਰਦੀ, ਪੰਜਾਬ ਇਕਾਈ ਕੀ ਇਸ ਬਿਆਨ ਦੀ ਹਮਾਇਤ ਕਰਦੀ ਹੈ ਕਿ ਪੰਜਾਬ ਹਰਿਆਣਾ ਦਾ ਅੰਦੋਲਨ ਹੈ, ਜਾਣੋ ਲੱਗਦਾ ਕਿ ਦੇਸ਼ ਵਿਆਪੀ ਅੰਦੋਲਨ ਹੈ ਇਹ? ਦਿਆਲ ਸੋਢੀ, ਦੇਖੋ ਕੇਪੀ ਜੀ, ਇਸ ਤਰ੍ਹਾਂ ਹੈ ਕਿ ਸਾਰਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਭਾਰਤ ਹੈ ਉਹ ਕਿਸਾਨਾਂ ਦਾ ਦੇਸ਼ ਵੀ ਉਹਨੂੰ ਕਹਿ ਲਿਆ ਜਾਵੇ ਤਾਂ ਉਹਦੀ ਜਿਹੜੀ ਹੈਗੀ ਹੈ ਅਤਕਥਨੀ ਨਹੀਂ ਹੈ। ਦੇਖੋ ਜਿਸ ਤਰ੍ਹਾਂ ਪੰਜਾਬ ਅਗਵਾਈ ਕਰ ਰਿਹਾ, ਹਰਿਆਣਾ ਦਾ ਵੀ ਨਾਲ ਹੈ, ਵੱਖ ਵੱਖ ਸੂਬਿਆਂ ਚੋਂ ਗਦਾਰਾ ਸਾਹਿਬ ਨੇ ਵੀ ਗੱਲ ਕੀਤੀ ਹੈ ਕਿ ਕਿਸਾਨ ਆ ਰਹੇ ਨੇ। ਦੇਖੋ ਮੈਂ ਨਹੀਂ ਇਸ ਗੱਲ ਤੋਂ ਮੁਨਕਰ, ਵੱਖ ਵੱਖ ਸੂਬਿਆਂ ਚੋਂ ਕਿਸਾਨ ਆਏ ਹੋਣਗੇ, ਲੇਕਿਨ ਜਿਹੜੀ ਅਗਵਾਈ ਆ ਜ਼ਿਆਦਾ ਪੰਜਾਬ ਤੇ ਹਰਿਆਣੇ ਦੀ ਹੈ। ਮੈਂ ਤਾਂ ਦੇਖੋ ਕੇਪੀ ਜੀ ਇੱਕ ਇਹ ਗੱਲ ਕਹਿ ਸਕਦਾ ਕਿ ਅਸੀਂ ਤਾਂ ਉਸ ਘੜੀ ਦਾ ਇੰਤਜ਼ਾਰ ਕਰਦੇ ਹਾਂ ਕਿ ਕਿਸ ਦਿਨ ਉਹ ਜਿਹੜੀ ਘੜੀ ਆਵੇ, ਦਿਨ ਆਵੇ ਕਿ ਜਦੋਂ ਜਿਹੜਾ ਇਹ ਅੰਦੋਲਨ ਹੈ ਸਮਾਪਤੀ ਵੱਲ ਵਧੇ, ਇਹਦਾ ਹੱਲ ਹੋ ਜੇ ਤੇ ਕਿਸਾਨ ਆਪਣੇ ਘਰ ਨੂੰ। ਦਿਆਲ ਸੋਢੀ ਜੀ, ਇੱਥੇ ਬਹਿ ਕੇ ਤੁਸੀਂ ਕਹਿੰਦੇ ਹੋ ਕਿ ਮਸਲੇ ਦਾ ਹੱਲ ਹੋਣਾ ਚਾਹੀਦਾ, ਅਸੀਂ ਉਸ ਘੜੀ ਦਾ ਇੰਤਜ਼ਾਰ ਕਰਦੇ ਹਾਂ, ਉੱਥੇ ਜਾ ਕੇ ਸਰ ਤੁਸੀਂ ਸ਼ਿਕਾਇਤਾਂ ਲਾਈ ਜਾਂਦੇ ਹੋ। ਏਪੀ ਜੀ, ਸੋਢੀ ਸਾਹਿਬ ਤੋਂ ਮੇਰਾ ਇੱਕ ਸਵਾਲ ਹੈ ਜਸਟ, ਸੋਢੀ ਸਾਹਿਬ ਤੁਸੀਂ ਇਸ ਅੰਦੋਲਨ ਦੀ ਸਮਾਪਤੀ ਦੀ ਉਮੀਦ ਕਰਦੇ ਹੋ ਕਿ ਇਹਦਾ ਅੰਦੋਲਨ ਦੀ ਜਿੱਤ ਦੀ ਉਮੀਦ ਵੀ ਕਰਦੇ ਹੋ? ਨਹੀਂ, ਅਸੀਂ ਤਾਂ ਦੇਖੋ ਇਹ ਕਹਿੰਦੇ ਆ ਕਿ ਜੋ ਵੀ ਇਹ ਕਾਨੂੰਨ ਦੇ ਪ੍ਰਤੀ ਜੋ ਵੀ ਗੱਲਾਂ ਹੋਣ ਉਹ ਕਿਸਾਨ ਦੇ ਪੱਖ 'ਚ ਹੋਣ, ਕਿਸਾਨ ਦੀ ਤਰੱਕੀ ਹੋਵੇ, ਕਿਸਾਨ ਦੀ ਉਹਦੇ ਤਸੱਲੀ ਹੋਣੀ ਚਾਹੀਦੀ ਹੈ। ਚਲੋ ਗਦਾਰਾ ਸਾਹਿਬ ਮੇਰਾ ਕਹਿਣਾ ਇਹ ਹੈ ਕਿ ਜਦੋਂ ਵੀ ਸਮਾਪਤੀ ਜਾਂ ਸਮਝੌਤਾ ਹੋਣਾ ਹੈ, ਅਸੀਂ ਕਹਿਣਾ ਉਹਦੇ 'ਚ ਕਿਸਾਨ ਦਾ ਹਿੱਤ ਪੂਰੇ ਹੋਵੇ। ਠੀਕ ਹੈ, ਕਿਸਾਨ ਦੇ ਹਿੱਤ ਦੀ ਗੱਲ ਕਰ ਰਹੇ ਹਾਂ। ਲੰਗਰ ਉਦੋਂ ਨਹੀਂ ਛਕਿਆ ਗਾ, ਉਸ ਤੋਂ ਬਾਅਦ ਜਦੋਂ ਬੈਠਕ ਖਤਮ ਹੁੰਦੀ ਉਸ ਤੋਂ ਬਾਅਦ ਉਹਨਾਂ ਨੇ ਲੰਗਰ ਛਕਿਆ। ਮਾਲੀ ਸਾਹਿਬ, ਅਸੀਂ ਇਹ ਮੰਨ ਕੇ ਚੱਲੀਏ ਕਿ ਨਵੇਂ ਸਾਲ ਵਿੱਚ ਜਿਹੜੀ ਉਮੀਦ ਕੀਤੀ ਜਾ ਰਹੀ ਸੀ ਉਹ ਉਮੀਦ ਧੁੰਦਲੀ ਹੈ, ਜਾਂ ਅਸੀਂ ਇਹ ਮੰਨ ਕੇ ਚੱਲੀਏ ਕਿ 26 ਜਨਵਰੀ ਤੱਕ ਇਹ ਇੱਦਾਂ ਹੀ ਚੱਲੂਗਾ, ਜਾਂ ਅਸੀਂ ਇਹ ਮੰਨ ਕੇ ਚੱਲੀਏ ਕਿ 11 ਜਨਵਰੀ ਤੋਂ ਪਹਿਲਾਂ ਸਾਨੂੰ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, 11 ਜਨਵਰੀ 'ਤੇ ਨਜ਼ਰ ਰੱਖਣੀ ਚਾਹੀਦੀ ਸੁਪਰੀਮ ਕੋਰਟ ਵਾਲੀ, ਜਾਂ ਕਿਸਾਨ ਜਥੇਬੰਦੀਆਂ ਜੋ ਕਹਿ ਰਹੀਆਂ ਜੇ ਸਾਨੂੰ ਧਰਨਾ ਚੁੱਕਣ ਨੂੰ ਕਿਹਾ ਜਾਊਗਾ ਅਸੀਂ ਚੁੱਕਾਂਗੇ ਨਹੀਂ, ਉਹਨੇ ਵੀ ਕਹਿਤਾ ਅੱਜ। ਮਾਲੀ ਸਾਹਿਬ, ਦੇਖੋ ਜੀ, ਗੱਲ ਇਹ ਆ ਜਿਹੜੀਆਂ ਮੀਟਿੰਗ ਦੇ ਦੌਰਾਨ ਗੱਲਾਂ ਹੁੰਦੀਆਂ ਨੇ ਇਹਨੂੰ ਡਿਪਲੋਮੇਸੀ ਕਹਿੰਦੇ ਨੇ। ਕਿਸੇ ਇੱਕ ਮੀਟਿੰਗ ਦੇ ਵਿੱਚ ਜਦੋਂ ਇੱਕ ਪਹਿਲੇ ਦੌਰ ਦੇ ਵਿੱਚ ਕੇਂਦਰ ਸਰਕਾਰ ਹਾਰ ਜਾਂਦੀ ਆ ਦਲੀਲਬਾਜ਼ੀ 'ਚ, ਫਿਰ ਉਹਨਾਂ ਦੇ ਨਾਲ ਲੰਗਰ ਵੀ ਉਹ ਇਕੱਠਾ ਛਕਦੀ ਆ ਵੀ ਚਲੋ ਇੱਕ ਦੌਰ ਖਤਮ ਹੋ ਗਿਆ ਹੁਣ ਆਪਾਂ ਨਵੀਂ ਗੱਲ ਕਰਾਂਗੇ। ਜਦੋਂ ਨਵੀਂ ਮੀਟਿੰਗ ਦੇ ਵਿੱਚ ਆਉਂਦੇ ਨੇ ਫਿਰ ਉਹ ਲੰਗਰ ਵੀ ਸਾਂਝਾ ਨਹੀਂ ਛਕਦੇ। ਸੋ ਇਹ ਜਿਹੜੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਡਿਪਲੋਮੈਟਿਕ ਹੁੰਦੀਆਂ ਨੇ, ਇੱਕ ਐਕਸਪ੍ਰੈਸ਼ਨ ਹੁੰਦਾ ਆਪਦੀ ਗੱਲ ਪ੍ਰਗਟ ਕਰਨ ਦਾ, ਯੈਸ ਔਰ ਨੋ ਦਾ ਮਤਲਬ ਇਹ ਨਹੀਂ ਵੀ ਅਸੀਂ ਗੱਲ ਨਹੀਂ ਕਰਨੀ, ਜੀਆਂਗੇ ਜਾਂ ਮਰੇਗਾ ਦਾ ਮਤਲਬ ਇਹ ਨਹੀਂ ਵੀ ਅਸੀਂ ਮਾਰਾਂਗੇ ਜਾਂ ਮਰਾਂਗੇ। ਇਹਦਾ ਮਤਲਬ ਇਹ ਹੈ ਵੀ ਜੋ ਤੁਸੀਂ ਕਰ ਰਹੇ ਹੋ ਤੁਸੀਂ ਕਿਸਾਨੀ ਨੂੰ ਮਾਰਨ ਲਈ ਕਰ ਰਹੇ ਹੋ।
ਜੇ ਤੁਸੀਂ ਇਹਨੂੰ ਨਹੀਂ ਵਿਦਡਰਾ ਕਰੋਗੇ ਅਸੀਂ ਮਰ ਜਾਵਾਂਗੇ। ਇਹਦਾ ਮਤਲਬ ਫਿਜ਼ੀਕਲੀ ਮਰਨ ਮਰ ਨਹੀਂ ਹੁੰਦਾ ਜਾਂ ਟਕਰਾਅ ਦੀ ਗੱਲ ਨਹੀਂ ਹੁੰਦੀ, ਇਹ ਜਿਹੜੇ ਨੇ ਇਹ ਸਾਈਨ ਹੁੰਦੇ ਨੇ ਡਿਪਲੋਮੇਸੀ ਦੇ। ਦੂਜੀ ਗੱਲ ਇਹ ਆ, ਅਸਲ ਸਮੱਸਿਆ ਇਹ ਆ ਵੀ ਅੱਜ ਜਿੱਥੇ ਅੰਦੋਲਨ ਖੜੇ ਆ ਨਾ ਜੀ, ਇਹਨੇ ਜੋ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਵਰਤਾਂਤ ਸਿਰਜਿਆ ਜਾ ਰਿਹਾ ਸੀ, ਜਿਵੇਂ ਸਾਰੇ ਮੁਲਕ ਨੂੰ ਹੱਕਿਆ ਜਾ ਰਿਹਾ ਸੀ, ਜਿਵੇਂ ਫੈਡਰਲਿਜ਼ਮ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਸੀ, ਇੱਕ ਦੇਸ਼ ਇੱਕ ਕਾਨੂੰਨ, ਇੱਕ ਦੇਸ਼ ਇੱਕ ਚੋਣ, ਇੱਕ ਦੇਸ਼ ਇੱਕ ਰਾਸ਼ਨ ਕਾਰਡ, ਇੱਕ ਦੇਸ਼ ਇੱਕ ਬੋਲੀ, ਇੱਕ ਦੇਸ਼ ਇੱਕ ਮੰਡੀ, ਇੱਕ ਦੇਸ਼ ਇੱਕ, ਉਹਨੂੰ ਨੱਕਾ ਲਾਤਾ। ਜਿਹੜਾ ਹਿੰਦੂ ਮੁਸਲਿਮ ਕਾਰਡ ਚੱਲਿਆ ਜਾ ਰਿਹਾ ਸੀ ਜਾਂ ਜਿਹੜਾ ਖਾਲਿਸਤਾਨ ਤੇ ਹਿੰਦੁਸਤਾਨ ਦਾ ਕਾਰਡ ਚੱਲਿਆ ਜਾ ਰਿਹਾ ਸੀ, ਇਹ ਕਿਸਾਨ ਅੰਦੋਲਨ ਨੇ ਪੁਰਾਣੇ ਪ੍ਰਵਚਨ ਦੇ ਮੂਹਰੇ ਕਿੱਡਾ ਵੱਡਾ ਨੱਕਾ ਲਾਤਾ ਕਿ ਸਾਰੀਆਂ ਧਿਰਾਂ ਬੁੰਦਲੀਆਂ ਹੋਈਆਂ ਨੇ ਵੀ ਇਹਦਾ ਹੱਲ ਕੀ ਕੱਢੀਏ, ਕਰੀਏ ਕੀ। ਉਹ ਉਸ ਕਰਕੇ ਮੇਰੀ ਗੱਲ ਸੁਣੋ, ਜੋਗਿੰਦਰ ਯਾਦਵ ਜੀ ਨੇ ਬਹੁਤ ਸਮਝਦਾਰ ਨੇ, ਸਿਆਣੇ ਬੰਦੇ ਨੇ, ਬੜੇ ਔਖੀਆਂ ਹਾਲਤਾਂ ਚੋਂ ਠਰੰਮੇ ਚੱਪ ਦੀ ਗੱਲ ਪਗਾਉਂਦੇ ਨੇ, ਉਹ ਪੱਕੇ ਰਾਸ਼ਟਰਵਾਦੀ ਨੇ, ਉਹਨਾਂ ਦਾ ਫੈਡਰਲਿਜ਼ਮ ਨਾਲ ਕੋਈ ਲੈਣਾ ਨੀ ਦੇਣਾ ਨੀ। ਉਹ ਕਹਿੰਦੇ ਨੇ ਕਾਨੂੰਨ ਰੱਦ ਕਰੋ, ਪਰ ਕਦੇ ਨੀ ਕਹਿੰਦੇ ਫੈਡਰਲ ਢਾਂਚੇ ਤੇ ਹਮਲਾ, ਕਿਉਂਕਿ ਫੈਡਰਲ ਢਾਂਚੇ ਦੀ ਹਮਾਇਤੀ ਨੀ। ਯਾਦਵ ਜੀ ਉਹ ਬੰਦੇ ਨੇ ਜਿਹਨਾਂ ਨੇ ਖੇਤੀ ਬਿੱਲਾਂ ਦੇ ਹੱਕ ਚ ਸਭ ਤੋਂ ਪਹਿਲਾਂ ਲਿਖਿਆ ਸੀ ਦ ਪ੍ਰਿੰਟ ਚ ਲੇਖ ਵੀ ਇਹ ਖੇਤੀ ਖੇਤਰ ਚ ਇਨਕਲਾਬ ਲਿਆਉਣਗੇ, ਪਰ ਕਿਸਾਨਾਂ ਤੇ ਇਹਦਾ ਅਸਰ ਕੀ ਪਊ ਇਹ ਮੈਂ ਨੀ ਕਹਿ ਸਕਦਾ। ਸੋ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਅੰਦੋਲਨ ਇਹ ਦੱਸ ਰਿਹਾ ਵੀ ਆਪਣਾ ਪ੍ਰਵਚਨ ਬਦਲੋ, ਜੋ ਰੋਲਰ ਚੱਲ ਰਿਹਾ ਨਾ ਸਾਰੀ ਅਨੇਕਤਾ ਨੂੰ ਮਿਸਣ ਦਾ, ਏਕਤਾ ਲਿਆਉਣ ਦਾ, ਜੋਗਿੰਦਰ ਯਾਦਵ ਹਰਾਂ ਦਾ ਰੋਲ ਹੈ ਜਿਹੜਾ ਉਹ ਬਹੁਤ ਜ਼ਿਆਦਾ ਇਸ ਅੰਦੋਲਨ ਦੇ ਵਿਚਾਲੇ, ਪਰ ਜਿਹੜਾ ਮਾਲੀ ਸਾਹਿਬ ਨੇ ਸਵਾਲ ਫੋਕਸ ਕੀਤਾ ਕਿ ਫੈਡਰਲਿਜ਼ਮ ਦਾ ਸਵਾਲ ਹੈ ਜਿਹੜਾ ਉਹ ਜੋਗਿੰਦਰ ਯਾਦਵ ਹਰੀ ਨਹੀਂ ਖੜਾ ਕਰ ਰਹੇ, ਹਾਲਾਂਕਿ ਬੀਜੇਪੀ ਦੇ ਲਗਾਤਾਰ ਟਾਰਗੇਟ 'ਤੇ ਨੇ ਜੋਗਿੰਦਰ ਯਾਦਵ, ਉਹਨਾਂ ਨੇ ਪੰਜਾਬ ਬੀਜੇਪੀ ਦੇ ਲੀਡਰ ਇਹ ਵੀ ਕਹਿੰਦੇ ਆ ਕਿ ਜੋਗਿੰਦਰ ਯਾਦਵ ਅੰਦੋਲਨ ਖਤਮ ਨਹੀਂ ਕਰਨ ਦੇਣਾ ਚਾਹੁੰਦੇ, ਉਹ ਅੰਦੋਲਨ ਨੂੰ ਖਰਾਬ ਕਰ ਰਹੇ ਆ। ਅਰਜੀ ਗੁਦਾਰਾ, ਦੋਨੋਂ ਸਵਾਲਾਂ ਦਾ ਜਵਾਬ ਚਾਹੀਦਾ। ਸਰ, ਮਾਲੀ ਸਾਹਿਬ ਨੇ ਇਹ ਕਿਹਾ, ਇਹਦੇ ਬਾਰੇ ਕੋਈ ਮੈਨੂੰ ਹੈਰਾਨੀ ਨਹੀਂ ਗੀ। ਮਾਲੀ ਸਾਹਿਬ ਦਾ ਆਪਦਾ ਜਿਹੜਾ ਪਿਛੋਕੜ ਹੈ, ਜਿਹੜਾ ਆਪਦੀ ਇਹਨਾਂ ਦੇ ਗੱਲ ਕਰਨ ਦਾ ਤਰੀਕਾ ਹੈ, ਉਹ ਆਪਦੀ ਗੱਲ ਨੂੰ ਇਸੇ ਗੱਲ ਤੇ ਸਾਬਿਤ ਕਰਦੇ ਨੇ। ਮੈਂ ਮਾਲੀ ਸਾਹਿਬ ਨੂੰ ਦੱਸ ਦੇਣਾ ਚਾਹੁੰਦਾ, ਸਵਰਾਜ ਇੰਡੀਆ ਜਿਹਦੇ ਵਿੱਚ ਮੈਂ ਜਿਹਦਾ ਸਟੇਟ ਪ੍ਰੈਜੀਡੈਂਟ ਹਾਂ, ਸਾਡੀ ਪਹਿਲੇ ਦਿਨ ਤੋਂ ਫੈਡਰਲਿਜ਼ਮ ਬਾਰੇ ਬਹੁਤ ਸਾਫ਼ ਸਮਝ, ਅਸੀਂ ਫੈਡਰਲਿਜ਼ਮ ਦੇ ਨਾਲ ਖੜੇ ਹਾਂ। ਪਤਾ ਨੀ ਮਾਲੀ ਸਾਹਿਬ ਕਿੱਥੋਂ ਕਹਿ ਦਿੰਦੇ ਨੇ, ਉਹਨਾਂ ਨੇ ਕਦੇ ਨੀ ਕਿਹਾ। ਮਾਲੀ ਸਾਹਿਬ ਨੂੰ ਲੱਗਦਾ ਹੈ ਉਹਨਾਂ ਦੇ ਮੂੰਹ ਤੋਂ ਨਿਕਲੀ ਹੋਈ ਗੱਲ ਦਾ ਹੀ ਸਾਰ ਹੈ, ਬਾਕੀ ਕਿਸੇ ਦਾ ਕੋਈ ਨੀ ਗਾ। ਮਾਲੀ ਸਾਹਿਬ, ਤੁਹਾਡੀ ਤੇ ਮੇਰੀ ਕਈ ਵਾਰ ਗੱਲ ਹੋਈ ਹੈ, ਅਸੀਂ ਫੈਡਰਲਿਜ਼ਮ ਦੇ ਹੱਕ ਦੇ ਵਿੱਚ ਹਾਂ। ਪੰਜਾਬ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਜਦੋਂ ਗਾਂਧੀ ਜੀ ਨੇ ਵੀ ਪਾਰਟੀ ਬਣਾ ਕੇ ਤੇ ਪੰਜਾਬੀਅਤ ਦੀ ਗੱਲ ਕੀਤੀ ਤੇ ਫੈਡਰਲਿਜ਼ਮ ਦੀ ਗੱਲ ਕੀਤੀ, ਉਦੋਂ ਉਸ ਤੋਂ ਇਲਾਵਾ ਬਾਰ ਬਾਰ ਕੱਲਾ ਪੰਜਾਬ ਨਹੀਂ, ਉਹ ਆਸਾਮ ਦੀ ਗੱਲ ਹੋਵੇ, ਉਹ ਦੇਸ਼ ਦੇ ਕਿਸੇ ਸੂਬੇ ਦੀ ਕਿਤੋਂ ਦੀ ਵੀ ਗੱਲ ਹੋਵੇ, ਅਸੀਂ ਉਦੋਂ ਫੈਡਰਲਿਜ਼ਮ ਦੀ ਗੱਲ ਕੀਤੀ ਹੈ। ਪਰੰਤੂ ਜੇ ਫੈਡਰਲਿਜ਼ਮ ਜਿਸ ਤਰ੍ਹਾਂ ਰੇਖਾਂਕਿਤ ਕਰਦੇ ਨੇ ਮਾਲੀ ਸਾਹਿਬ, ਬੀਜੇਪੀ ਵੀ ਕਈ ਵਾਰ ਉਸੇ ਤਰ੍ਹਾਂ ਦਾ ਕਰਦੀ ਹੈ, ਉਹ ਫੈਡਰਲਿਜ਼ਮ ਹੈ ਇਕਾਂਗੀ, ਉਹ ਫੈਡਰਲਿਜ਼ਮ ਹੈ ਕਿ ਸਿਰਫ ਮੇਰੀ ਗੱਲ ਮੰਨੀ ਜਾਵੇ। ਫੈਡਰਲਿਜ਼ਮ ਦੇ ਵਿੱਚ ਰਾਜਾਂ ਦੇ ਅਧਿਕਾਰ ਨੇ, ਉਹ ਰਹਿਣੇ ਚਾਹੀਦੇ ਨੇ, ਇਹ ਅਸੀਂ ਕਹਿੰਦੇ ਹਾਂ ਬਾਰ ਬਾਰ ਕਹਿੰਦੇ ਹਾਂ, ਤੇ ਇਸ ਕਾਨੂੰਨਾਂ ਬਾਰੇ ਵੀ ਬਾਰ ਬਾਰ ਇਹ ਸਵਾਲ ਚੁੱਕਿਆ ਗਾਂਧੀ, ਯੋਗਿੰਦਰ ਯਾਦਵ ਨੇ ਚੁੱਕਿਆ, ਸਵਰਾਜ ਇੰਡੀਆ ਨੇ ਚੁੱਕਿਆ, ਜੈਕਸਨ ਅੰਦੋਲਨ ਨੇ ਚੁੱਕਿਆ। ਮਾਲੀ ਸਾਹਿਬ ਜੀ ਅੱਖਾਂ ਤੇ ਕੰਨਾਂ ਬੰਦ ਕਰਕੇ ਬੋਲਣਾ ਚਾਹੁੰਦੇ ਨੇ, ਸਿਰਫ ਸੁਣਨਾ ਨਹੀਂ ਚਾਹੁੰਦੇ ਆ। ਮੈਨੂੰ ਤਾਂ ਇਹ ਵੀ ਲੱਗਦਾ ਕਿ ਇਹਨਾਂ ਨੂੰ ਪਤਾ ਹੈ, ਇਹ ਜਾਣਦੇ ਵੀ ਨੇ, ਫਿਰ ਵੀ ਜਾਣ ਬੁੱਝ ਕੇ ਸ਼ਾਇਦ ਬੋਲ ਰਹੇ ਨੇ। ਜੇ ਠੀਕ ਬੋਲ ਰਹੇ ਹੁੰਦੇ ਜਾਂ ਇਹਨਾਂ ਨੇ ਸੁਣਿਆ ਹੁੰਦਾ, ਤੇ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਫੈਡਰਲਿਜ਼ਮ ਦੇ ਪੱਖ ਦੇ ਵਿੱਚ ਅਸੀਂ ਹੈਗੇ ਆ। ਹੋ ਸਕਦਾ ਫੈਡਰਲਿਜ਼ਮ ਦੀ ਜਿਹੜੀ ਪਰਿਭਾਸ਼ਾ ਹੈ, ਫੈਡਰਲਿਜ਼ਮ ਨੂੰ ਜਿਵੇਂ ਰੇਖਾਂਕਿਤ ਕਰਨਾ, ਜਿਵੇਂ ਪਰਿਭਾਸ਼ਿਤ ਕਰਨਾ, ਉਹਦੇ ਵਿੱਚ ਮੇਰੇ ਇਹਨਾਂ ਦੇ ਅੰਤਰ ਹੋ ਸਕਦੇ ਨੇ, ਸਾਡੀ ਪਾਰਟੀ ਦੇ ਇਹਨਾਂ ਦੇ ਅੰਤਰ ਹੋ ਸਕਦੇ ਨੇ। ਅਰਜੀ ਗੁਦਾਰਾ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਜੋਗਿੰਦਰ ਯਾਦਵ ਹੁਣ ਵੀ ਫੈਡਰਲਿਜ਼ਮ ਦੇ ਹੱਕ ਚ ਬੋਲਦੇ ਪਏ ਆ ਕਿਸਾਨ ਅੰਦੋਲਨ ਲੈ ਕੇ, ਇਹਨਾਂ ਖੇਤੀ ਕਾਨੂੰਨਾਂ ਨੂੰ ਲੈ ਕੇ? ਹੁਣ ਇਹ ਕਿਸਾਨ ਅੰਦੋਲਨ ਤੋਂ ਪਹਿਲਾਂ ਸਾਲੋ ਸਾਲ ਤੋਂ ਫੈਡਰਲਿਜ਼ਮ ਦੇ ਨਾਲ ਅਸੀਂ ਖੜੇ ਹਾਂ, ਉਹਦੀ ਗੱਲ ਕਰਦੇ ਹਾਂ, ਹੁਣ ਵੀ ਕਰਦੇ ਹਾਂ, ਤੇ ਇਹ ਜਿਹੜੇ ਅੰਦੋਲਨ ਨੇ, ਇਹ ਜਿਹੜੇ ਇਹ ਤਿੰਨ ਕਾਨੂੰਨ ਨੇ, ਇਹ ਫੈਡਰਲਿਜ਼ਮ ਦੇ ਸਿਧਾਂਤ ਦੇ ਮੁਤਾਬਿਕ ਸਟੇਟ ਦੇ ਜਿਹੜੇ ਅਧਿਕਾਰ ਨੇ ਉਹਨਾਂ ਤੇ ਆਕਰਮਣ ਹੈ ਕੇਂਦਰ ਦਾ। ਇਹ ਜਿਹੜਾ ਉਹਨਾਂ ਨੇ ਕੱਲ ਫੇਸਬੁੱਕ ਕੀਤਾ, ਅੱਜ ਸਵੇਰੇ ਫੇਸਬੁੱਕ ਲਾਈਵ ਕੀਤਾ, ਉਹਦੇ ਵਿੱਚ ਵੀ ਕਿਹਾ ਹੈ। ਚਲੋ ਠੀਕ ਹੈ ਤੁਹਾਡਾ ਆਰਗੂਮੈਂਟ ਆ ਗਿਆ ਰਾਣਾ ਬਲਜੀਤ ਚਾਹ, ਠੀਕ ਠੀਕ ਹੈ ਰਾਣਾ ਬਲਜੀਤ ਚਾਹ। ਰਾਣਾ ਬਲਜੀਤ ਚਾਹ, ਤੁਹਾਨੂੰ ਵੀ ਇਹ ਲੱਗਦਾ ਕਿ ਬੀਜੇਪੀ ਜਿਸ ਤਰੀਕੇ ਨਾਲ ਜੋਗਿੰਦਰ ਯਾਦਵ ਨੂੰ ਟਾਰਗੇਟ ਕਰ ਰਹੀ ਹੈ ਜਾਂ ਹਨਨ ਮੋਲਾਹਰਾ ਨੂੰ ਟਾਰਗੇਟ ਕਰ ਰਹੀ ਹੈ, ਉਹ ਕਹਿ ਰਹੀ ਹੈ ਕਿ ਇਹਦੇ ਵਿੱਚ ਕਾਮਰੇਡ ਜੁੜ ਗਏ, ਇਹਦੇ ਵਿੱਚ ਖੱਬੇ ਪੱਖੀ ਜੁੜ ਗਏ, ਇਹ ਖਤਮ ਨਹੀਂ ਹੋਣ ਦੇਣਾ ਚਾਹੁੰਦੇ ਅੰਦੋਲਨ, ਤੁਹਾਨੂੰ ਵੀ ਇਹ ਲੱਗਦਾ ਕਿ ਆਰਗੂਮੈਂਟ ਜਾਇਜ਼ ਹੈ ਜਾਂ ਅੰਦੋਲਨ ਨੂੰ ਤੋੜਨ ਦੇ ਲਈ ਸਭ ਕੁਝ ਕੀਤਾ ਜਾ ਰਿਹਾ? ਕਾਂਗਰਸ ਦਾ ਕੀ ਪ੍ਰਤੀਕਰਮ ਹੈ?
ਦੇਖੋ ਇਹ ਜਿਹੜਾ ਅੰਦੋਲਨ ਹੈ, ਇਹ ਅੰਦੋਲਨ ਨਾ ਤਾਂ ਕੋਈ ਕਾਮਰੇਡਾਂ ਦਾ ਨਾ ਹੋਰਾਂ ਦਾ, ਇਹ ਅੰਦੋਲਨ ਕਿਸਾਨਾਂ ਦਾ। ਉਹ ਕਿਸਾਨ ਕਿਸੇ ਵੀ ਪਾਰਟੀ ਦੇ ਨਾਲ ਹੋ ਸਕਦਾ। ਹੁਣ ਜੇ ਮੇਰੀ ਮੈਂ ਗੱਲ ਕਰੋ, ਮੈਂ ਜਾ ਕੇ ਉੱਥੇ ਧਰਨੇ ਦੇ ਵਿੱਚ ਜਾ ਕੇ ਲਾ ਕੇ ਆਇਆ, ਦਿਨ ਲਾ ਕੇ ਆਇਆ, ਆਪਾਂ ਮਿਲੇ ਹਾਂ ਕਈ ਵਾਰੀ ਉੱਥੇ, ਕਿ ਉੱਥੇ ਕੋਈ ਕਾਂਗਰਸ ਦੀ ਵਿੱਚ ਐਂਟਰੀ ਹੋ ਗਈ ਉਸ ਧਰਨੇ ਦੇ ਵਿੱਚ? ਹਰੇਕ ਬੰਦਾ ਜੋ ਕਿਸਾਨਾਂ ਦੇ ਹੱਕ ਲਈ ਆ ਉੱਥੇ ਪਹੁੰਚ ਰਿਹਾ। ਇਹ ਤਾਂ ਬਹੁਤ ਗੱਲਾਂ ਕਰਦੇ ਬੀਜੇਪੀ ਵਾਲੇ, ਕੱਲ ਗੱਲ ਕਰ ਰਹੇ ਸੀ ਕਿ 90,000 ਕਿਸਾਨ ਇਸ ਦੇ ਹੱਕ ਦੇ ਵਿੱਚ ਹੈਗੇ ਆ, ਕਿ ਇਹ ਜੀ ਕਾਨੂੰਨ ਸਹੀ ਆ। ਪਰ ਜਦੋਂ RTI ਥਰੂ ਪਤਾ ਕੀਤਾ ਤਾਂ ਗੌਰਮੈਂਟ ਕਹਿੰਦੀ ਇਸ ਚੀਜ਼ ਦਾ ਸਾਡੇ ਕੋਲ ਡਾਟਾ ਹੀ ਨਹੀਂ ਹੈਗਾ। ਇਹਨਾਂ ਦੀ ਸਰਕਾਰੀ ਕਹਿੰਦੀ, ਸੈਂਟਰਲ ਗੌਰਮੈਂਟ ਕਹਿੰਦੀ ਵੀ ਸਾਡੇ ਕੋਲ ਕੋਈ ਡਾਟਾ ਨਹੀਂ। 1,00,000 ਕਿਸਾਨਾਂ ਦੀ ਗੱਲ ਕਰਦੇ ਕਹਿੰਦੇ ਜੀ ਹਰਿਆਣੇ ਦੇ ਕਿਸਾਨਾਂ ਨੇ ਸਾਨੂੰ ਸਮਰਥਨ ਦਿੱਤਾ। ਉਹ ਬਾਅਦ ਵਿੱਚ ਪਤਾ ਲੱਗਿਆ ਜਿਹੜੇ ਦਲਾਲ ਹੁੰਦੇ ਆ ਤੁਹਾਡੇ ਪੈਸਟੀਸਾਈਡਸ ਵਾਲੇ, ਉਹਨਾਂ ਨੇ ਇੱਕ ਆਪਦਾ ਲਿਖਤੀ ਰੂਪ ਦੇ ਵਿੱਚ ਦਿੱਤਾ ਸੀਗਾ। ਸੋ ਬੀਜੇਪੀ ਕਿਤੇ ਨਾ ਕਿਤੇ ਇਸ ਅੰਦੋਲਨ ਨੂੰ ਖਰਾਬ ਕਰਨ ਲਈ ਏਦਾਂ ਦੀਆਂ ਗੱਲਾਂ ਕਰ ਰਹੀ ਹੈ। ਕਦੇ ਅੱਤਵਾਦੀ ਕਹਿ ਰਹੇ ਆ, ਕਦੇ ਵੱਖਵਾਦੀ ਕਹਿ ਰਹੇ ਆ, ਪਰ ਅਖੀਰ ਨੂੰ ਇਹ ਜਿਹੜੀ ਜਿੱਤ ਆ ਹਰੇਕ ਕਿਸਾਨ ਦੀ ਜਿੱਤ ਹੋਣੀ ਆ ਆਉਣ ਵਾਲੀ ਸਮੇਂ ਦੇ ਵਿੱਚ। ਠੀਕ ਠੀਕ ਹੈ ਦਿਆਲ ਸੋਢੀ ਜੀ, ਇਹ ਤੁਸੀਂ ਕਿਹੋ ਜਿਹਾ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋ? ਕਦੇ ਕਾਮਰੇਡ ਅਤੇ ਸਿੱਖਾਂ ਵਿਚਾਲਾ ਤੁਸੀਂ ਸ਼ੁਰੂ ਕਰ ਦਿੰਦੇ ਹੋ, ਕਦੇ ਤੁਸੀਂ ਆ ਹੁਣ ਬਾਬਾ ਲੱਖਾ ਸਿੰਘ ਹਰਾਂ ਨੂੰ ਵਿੱਚ ਸ਼ਾਮਿਲ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਇਹ ਕੀ ਕਰਨਾ ਕੀ ਚਾਹ ਰਹੇ ਹੋ ਦਿਆਲ ਸੋਢੀ? ਤੁਸੀਂ ਡਿਲੇ ਕਿਉਂ ਕਰਨਾ ਚਾਹ ਰਹੇ ਹੋ? ਦੇਖੋ KP ਜੀ, ਗੱਲ ਇਹ ਹੈ ਕਿ ਜਿਸ ਤਰ੍ਹਾਂ ਦੀ ਤੁਸੀਂ ਪਹਿਲਾਂ, ਮੈਂ ਬਾਬਾ ਜੀ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਦੇਖੋ ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ। ਮੈਂ ਤਾਂ TV ਦੇ ਉੱਪਰ ਨਿਊਜ਼ ਸੁਣੀਆਂ ਕਿ ਬੜੇ ਸਤਿਕਾਰਯੋਗ ਨੇ ਨਾਨਕਸਰ ਡੇਰੇ ਤੋਂ ਬਾਬਾ ਜੀ ਜਿਹੜੇ ਗਏ ਨੇ, ਬਾਬਾ ਲੱਖਾ ਸਿੰਘ ਜੀ, ਉਹਨਾਂ ਦੇ ਕੋਈ ਮਨ ਦੇ ਵਿੱਚ ਗੱਲ ਆਈ ਹੋਈ ਸਰਕਾਰ ਨਾਲ ਗੱਲ ਕਰਨ ਵਾਸਤੇ। ਚਲੋ ਉਹਨਾਂ ਨੇ ਗੱਲ ਕੀਤੀ, ਅਧਿਕਾਰ ਉਹਨਾਂ ਦਾ ਗੱਲ ਕਰਨ ਦਾ, ਆਪਾਂ ਉਹਨੂੰ ਰੋਕ ਨਹੀਂ ਸਕਦੇ, ਲੇਕਿਨ ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਹੈ ਵੀ ਉਹ ਕਿਸ ਤਰ੍ਹਾਂ ਦੇ ਗਏ ਆ ਜਾਂ ਕਿਵੇਂ। ਦਿਆਲ ਸੋਢੀ ਬੜੇ ਡਿਪਲੋਮੈਟਿਕ ਚੱਲਦੇ ਹੋ ਤੁਸੀਂ, ਕੀ ਚੱਕਰ ਹੈ ਦਿਆਲ ਸੋਢੀ ਜੀ? ਕੋਈ ਪੰਜਾਬ ਬੀਜੇਪੀ ਦਾ ਲੀਡਰ ਉਹਨਾਂ ਨਾਲ ਗਿਆ ਸੀਗਾ ਜਾਂ ਸਿੱਧਾ ਚਲੇ ਗਏ ਮਿਲਣ? ਨਹੀਂ, ਕੋਈ ਲੀਡਰ ਬੀਜੇਪੀ ਦਾ ਨਾਲ ਨਹੀਂ। ਸੋਚ ਲਓ ਸਰ, ਦਿਆਲ ਸੋਢੀ ਸਰ ਸੋਚ ਲਓ ਚੰਗੀ ਤਰ੍ਹਾਂ, ਵਕਤ ਦੇ ਰਿਹਾ ਸਰ। ਦੇਖੋ ਸਰ, ਵਕਤ ਦੇ ਰਿਹਾ ਸਰ, ਸਰ ਵਕਤ ਦੇ ਰਿਹਾ। ਹਾਂਜੀ ਸਾਹਿਬ, ਬਾਬਾ ਜੀ, ਮੈਂ ਬੜਾ ਸਤਿਕਾਰ ਕਰਦਾ ਬਾਬਾ ਜੀ ਦਾ, ਪਰ ਬਾਬਾ ਜੀ ਦੀਆਂ ਵੀ ਹੁਣ ਇੱਥੇ ਕਾਫੀ ਫੋਟੋਜ਼ ਵਾਇਰਲ ਹੋ ਰਹੀਆਂ ਜਿੱਥੇ ਕਿ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ, ਨਰਿੰਦਰ ਮੋਦੀ ਨਾਲ ਧੁੰਮੇ ਵਰਗੇ ਪਹਿਲਾਂ ਇਕੱਠੇ ਬੈਠੇ ਆ। ਪੁਰਾਣੇ ਕੋਈ ਪੁਰਾਣੀ ਫੋਟੋ ਹੈਗੀ ਆ, ਹੁਣ ਰੀਸੈਂਟਲੀ ਕਿਤੇ ਨਾ ਕਿਤੇ ਥਰੂ ਆਊਟ ਸਾਡੇ ਧਰਮ ਦੇ ਥਰੂ ਇਹ ਪੋਲੀਟੀਕਲ ਕਾਰਡ ਖੇਡਣ ਦੀ ਕੋਸ਼ਿਸ਼ ਕਰ ਰਹੇ ਆ। ਪਰ ਕਿਸਾਨ ਜਥੇਬੰਦੀਆਂ ਨੇ ਇੱਕੋ ਗੱਲ ਕਲੀਅਰ ਕਰ ਦਿੱਤੀ ਕਿ ਜੋ ਫੈਸਲਾ ਹੋਊਗਾ ਕਿਸਾਨ ਜਥੇਬੰਦੀਆਂ ਦਾ ਹੋਊਗਾ, 41 ਉਹਨਾਂ ਦੇ ਜੋ ਪ੍ਰਧਾਨ ਆ ਉਹਨਾਂ ਦਾ ਫੈਸਲਾ ਹੋਊਗਾ। ਠੀਕ ਹੈ ਮਾਲਵ ਸਿੰਘ ਮਾਲੀ, ਤੁਹਾਨੂੰ ਇਹ ਲੱਗਦਾ ਕਿ ਰਿਲੀਜੀਅਸ ਸੈਂਟੀਮੈਂਟਸ ਆ ਜਿਹੜੇ ਉਹਦੇ ਜ਼ਰੀਏ ਫੈਸਲਾ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਵਾਰ ਵਾਰ ਰਿਲੀਜੀਅਸ ਕਾਰਡ ਆ ਖੇਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮਾਲੀ ਸਾਹਿਬ ਤੁਹਾਨੂੰ ਵੀ ਇਉਂ ਲੱਗਦਾ? ਨਹੀਂ, ਇਹਦੇ ਵਿੱਚ ਇਹ ਆ ਨਾ ਜੀ ਵੀ ਕਿਸਾਨ ਅੰਦੋਲਨ ਨੂੰ ਕਿਵੇਂ ਢਾਹ ਲਾਈ ਜਾਵੇ, ਇਹਦੇ ਖਾਤਰ ਭਾਰਤੀ ਜਨਤਾ ਪਾਰਟੀ ਸਾਰੇ ਪੱਤੇ ਵਰਤ ਰਹੀ ਹੈ। ਇੱਕ ਫੇਲ ਹੁੰਦਾ ਦੂਜਾ ਚੱਕ ਲੈਂਦੀ ਆ। ਤੁਸੀਂ ਮੈਨੂੰ ਇਹ ਦੱਸੋ, ਜਿਹੜਾ ਪਿਊਸ਼ ਗੋਇਲ ਉੱਥੇ ਮੀਟਿੰਗ ਦੇ ਵਿੱਚ ਬਹਿੰਦਾ, ਉਹ ਲਗਾਤਾਰ ਕਹਿ ਰਿਹਾ ਅੰਦੋਲਨ ਮਾਓਵਾਦੀਆਂ ਨੇ ਅਗਵਾ ਕਰ ਲਿਆ, ਐਂ ਹੋ ਗਿਆ ਐਂ ਹੋ ਗਿਆ, ਪਰ ਫਿਰ ਵੀ ਮੀਟਿੰਗ 'ਚ ਬਹਿੰਦਾ। ਉੱਥੇ ਸਵਾਲ ਕਿਉਂ ਨਹੀਂ ਉਠਾਇਆ ਜਾਂਦਾ ਵੀ ਇੱਕ ਪਾਸੇ ਤੁਸੀਂ ਅੰਦੋਲਨ ਨੂੰ ਕਹਿੰਦੇ ਹੋ ਮਾਓਵਾਦੀਆਂ ਨੇ ਅਗਵਾ ਕਰ ਲਿਆ, ਦੂਜੇ ਪਾਸੇ ਤੁਸੀਂ ਸਾਡੇ ਨਾਲ ਗੱਲ ਕਰਦੇ ਹੋ? ਜਿਹੜਾ ਇਹ ਭਾਰਤੀ ਜਨਤਾ ਪਾਰਟੀ ਦਾ ਪੱਤਾ, ਇਹ ਭਾਰਤੀ ਜਨਤਾ ਪਾਰਟੀ ਜਾਂ RSS ਦੀ ਵਿਚਾਰਧਾਰਾ ਅਨੁਸਾਰ ਜਿਹੜਾ ਡੇਰਾਵਾਦ ਪੰਜਾਬ 'ਚ ਫੈਲਾਇਆ ਗਿਆ, ਉਹ ਡੇਰਾਵਾਦ ਨੂੰ ਇਨਵੋਲਵ ਕਰਕੇ ਇਹ ਉਹਨਾਂ ਦੀ ਸਿੰਪਥੀ ਹਾਸਲ ਕਰਨਾ ਚਾਹੁੰਦੇ ਆ, ਤੇ ਇਹ ਗੱਲ ਕਰਨਾ ਚਾਹੁੰਦੇ ਆ ਵੀ ਡੇਰਾਵਾਦ ਆ ਜਿਹੜਾ ਉਹ ਮਸਲਾ ਹੱਲ ਕਰਾਉਣ ਦੇ ਹੱਕ 'ਚ ਆ, ਲੋਕ ਕਿਸਾਨ ਬਾਬਿਆਂ ਦੀ ਵੀ ਨਹੀਂ ਮੰਨਦੇ। ਇਹ ਬੜੀ ਖਤਰਨਾਕ ਚਾਲ ਆ ਭਾਰਤੀ ਜਨਤਾ ਪਾਰਟੀ ਦੀ, ਜਿਹਨੂੰ ਕਿਸਾਨਾਂ ਨੇ ਠੁਕਰਾ ਤਾ। ਦੂਜੀ ਗੱਲ, ਗੁਰਦਾਰਾ ਸਾਹਿਬ ਨੇ ਕਹਾਣੀ ਬੜੀ ਪਾਈ ਆ, ਚਲੋ ਮੈਂ ਨੀ, ਮਾਲੀ ਸਾਹਿਬ ਦੀਆਂ ਅੱਖਾਂ ਆਏ ਨੇ, ਐਨਕਾਂ ਆਏ ਨੇ, ਫਲਾਨਾ ਆਏ ਨੇ, ਮੈਂ ਇਹ ਬਹਿਸ ਨੂੰ ਧਲਕਾਉਣ ਦਾ ਸਭ ਤੋਂ ਵਧੀਆ ਤਰੀਕਾ। ਤੁਸੀਂ ਮੈਨੂੰ ਇਹ ਦੱਸੋ, ਜੋ ਜਾਟਵ ਸਾਹਿਬ ਨੇ ਲੇਖ ਲਿਖਿਆ ਦਾ ਪ੍ਰਿੰਟ 'ਚ, ਉਹ 'ਚ ਫੈਡਰਲ ਦਾ ਕੋਈ ਨਾਂ ਵੀ ਹੋਵੇ, ਦੂਜੀ ਗੱਲ, ਉਹਨਾਂ ਨੇ ਕਦੇ ਇਹ ਕਿਹਾ ਹੋਵੇ ਵੀ ਮੈਂ ਫੈਡਰਲਵਾਦ ਦੇ ਹੱਕ 'ਚ ਆ, ਇਹ ਫੈਡਰਲ ਤੇ ਹਮਲਾ, ਉਹ ਪਤਾ ਕੀ ਕਹਿੰਦੇ ਨੇ ਬੜੀ ਹੁਸ਼ਿਆਰੀ ਨਾਲ, ਕਿਸਾਨ ਇਹ ਕਹਿੰਦੇ ਨੇ ਜੀ ਰਾਜਾਂ ਦੇ ਹੱਕਾਂ ਤੇ ਹਮਲਾ। ਮਾਲੀ ਸਾਹਿਬ ਇੱਕ ਮਿੰਟ ਪਲੀਜ਼ ਮਾਲੀ ਸਾਹਿਬ ਮੇਰਾ ਸਵਾਲ ਲਓ ਮਾਲੀ ਸਾਹਿਬ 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 ਮਾ
माली साहब एक मिनट मेरा सवाल हो, एक मिनट प्लीज माली साहब, माली साहब एक मिनट प्लीज, माली साहब, माली साहब माली साहब एक मिनट मेरा सवाल लो, माली साहब ऐसा ना करो प्लीज, ऐसा ना करो माली साहब, ऐसा ना करो प्लीज, माली साहब प्लीज बीजेपी भी कल मोड़ो नहीं, माली साहब एक मिनट गुदारा साहब ऐसा ना करो प्लीज, आप डिबेट की कर रहे हैं, आवाज नहीं पहुंचनी किसी लिए, ऐसा करोगे ऐसा नहीं आवाज पहुंचनी सर, ऐसा नहीं आवाज पहुंचनी, ऐसा ऐसा नहीं आवाज पहुंचनी, गुदारा साहब एक मिनट प्लीज, गुदारा साहब एक मिनट शांति रखोगे, गुदारा साहब वापस आऊंगा तुहाडे कोले, माली साहब मैंने एक सवाल का जवाब दो, बाकी भी होर जथेबंदियां जोगिंदर यादव अंदोलन चला रहे सर, ये जोगिंदर यादव नहीं गल करते फेडरेशन की, जो तुम इल्जाम ला रहे हो जोगिंदर यादव के कहने अंदोलन चलता पाया, माली साहब जोगिंदर यादव का इस अंदोलन च कोई हथ नहीं, वह कोई फैसला कोई ताकत नहीं, वह भारतीय राष्ट्रवाद का पक्का पैरोकार आ, बोलो मैं कहना चाहना भारतीय जनता पार्टी की सरकार लगातार इस तरह की खेड कर रही है कि किसान आंदोलन लभ के योगेंद्र यादव कहती है गलबात नहीं आएगा, योगेंद्र यादव से अटैक करती है, माली साहब भी बिल्कुल उसी कोशिश को अगे बधा रहे ने, मैनू नहीं पता इन्हों का की संबंध है, मैं नहीं कहना चाहता कि इन्हों का कोई संबंध है, माली साहब हम सुन लो चेता करके, जेड़ा कहते हैं भारतीय राष्ट्रवाद को असं कदे नहीं कहा कि असं राष्ट्रवाद को नहीं मानते, पर भारतीय जनता पार्टी का जो राष्ट्रवाद है साडा राष्ट्रवाद नहीं, फेडरलिज्म तुहाडे तों नहीं सीखना, असं साडे वास्ते भारतीय राष्ट्रवाद के मतलब ये कि राज्यों के जो झगड़े ने जो पानी का झगड़ा है, हमें असं साल तो यह कहते रहे हैं कि आपस के बह के किसान दोवें स्टेट बह के गल कर, सुप्रीम कोर्ट का फैसला आने तो बाद भी असं क्या हम भी कह रहे हैं, सुन लो ना हम सुन लो रखो सर सुन लो, माली साहब एक मिनट, माली साहब एक मिनट, माली साहब एक मिनट सबर रख के सुन लो, देखो ना यह किसान अंदोलन भारतीय जनता पार्टी ने कोशिश की इस गल उठे, किसान अंदोलन ने कहा कि असं आपस बह के गल कर लांगे, यही गल असीं कहंदे रहे, चलो मैं छोटा ब्रेक लाना सर, ठीक ठीक है तुहाडा आर्गूमेंट आ गया, सुन लो ठीक है, फेडरलिज्म बारे भी तुहाडे तों सिखण दी लोड़ नहीं, ਸਾਡਾ ਰਾਸ਼ਟਰਵਾਦ ਜਿਹੜਾ ਹੈ ਇਸ ਦੇਸ਼ ਦੇ ਲੋਕਾਂ ਦਾ, ਇਸ ਦੇਸ਼ ਦੇ ਸਟੇਟ ਦਾ, ਜਿਹੜੇ ਰਾਜੇ ਆਪਸ ਚਲੋ ਠੀਕ ਹੈ ਸਰ, ਠੀਕ ਹੈ ਤੁਹਾਡਾ ਆਰਗੂਮੈਂਟ ਆ ਗਿਆ ਸਰ, ਦੋਨਾਂ ਦਾ ਆਰਗੂਮੈਂਟ ਆ ਗਿਆ, ਛੋਟਾ ਜਿਹਾ ਬ੍ਰੇਕ ਲੈ ਲਈਏ ਸਰ, ਬ੍ਰੇਕ ਲੈ ਲਈਏ ਛੋਟਾ ਜਿਹਾ, ਠੀਕ ਹੈ ਸਰ, ਠੀਕ ਹੈ ਤੁਹਾਡਾ ਆਰਗੂਮੈਂਟ ਆ ਗਿਆ ਸਰ, ਗੁਦਾਰਾ ਸਾਹਿਬ ਮਾਲੀ ਸਾਹਿਬ ਤੁਹਾਡਾ ਆਰਗੂਮੈਂਟ ਆ ਗਿਆ, ਇੱਕ ਛੋਟਾ ਜਿਹਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ, ਇਹ ਡਿਬੇਟ ਕੱਲੀ ਜੋਗਿੰਦਰ ਯਾਦਵ 'ਤੇ ਨਹੀਂ ਹੈਗੀ, ਇਹ ਕਿਸਾਨ ਅੰਦੋਲਨ 'ਤੇ ਡਿਬੇਟ ਹੈ, ਖੇਤੀ ਕਾਨੂੰਨਾਂ 'ਤੇ ਡਿਬੇਟ ਹੈ, ਕੇਂਦਰ ਸਰਕਾਰ 'ਤੇ ਰਵੱਈਏ 'ਤੇ ਡਿਬੇਟ ਹੈ, ਸੁਪਰੀਮ ਕੋਰਟ ਦੇ ਵਿੱਚ ਜਿਹੜੀ ਪਟੀਸ਼ਨ ਪਈ ਹੈ ਉਹਦੇ 'ਤੇ ਡਿਬੇਟ ਹੈ, ਅਤੇ 26 ਜਨਵਰੀ ਤੋਂ ਪਹਿਲਾਂ ਇਸ ਮਸਲੇ ਦਾ ਹੱਲ ਨਿਕਲੇਗਾ ਕਿ ਨਹੀਂ ਉਸ 'ਤੇ ਡਿਬੇਟ ਹੈ, ਵਾਪਸ ਆ ਕੇ ਕੁਝ ਹੋਰ ਸਵਾਲ ਕਰਾਂਗੇ ਜ਼ਰੂਰ। 26 ਜਨਵਰੀ ਤੋਂ ਪਹਿਲਾਂ ਕਿਸਾਨਾਂ 'ਤੇ ਕੇਂਦਰ ਵਿਚਾਲੇ ਰੇੜਕਾ ਮੁੱਕੇਗਾ, ਮਹਿਮਾਨ ਸਾਡੇ ਨਾਲ ਮੌਜੂਦ ਹੈਗੇ, ਅਸੀਂ ਆਖਰੀ ਹਿੱਸੇ ਵਿੱਚ ਹਾਂ, ਦਿਆਲ ਸੋਢੀ ਜੀ ਇਹ ਰਾਸ਼ਟਰਵਾਦ 'ਤੇ ਬਹਿਸ ਹੋਣ ਲੱਗ ਪਈ ਸੀਗੀ, ਪਰ ਸਾਡਾ ਅੱਜ ਅਸੀਂ ਇਸ 'ਤੇ ਬਹਿਸ ਨਹੀਂ ਕਰਨਾ ਚਾਹੁੰਦੇ, ਫਿਰ ਅਸੀਂ ਕਦੇ ਕਰ ਲਾਂਗੇ। ਦਿਆਲ ਸੋਢੀ ਜੀ ਮੇਰਾ ਸਵਾਲ ਬੜਾ ਸਧਾਰਨ ਹੈ ਤੁਹਾਨੂੰ, ਕਿਸਾਨ ਜਥੇਬੰਦੀਆਂ ਕਹਿ ਰਹੀਆਂ 26 ਜਨਵਰੀ ਦੀ ਅਸੀਂ ਤਿਆਰੀ ਕਰਦੀਆਂ ਪਈਆਂ, ਇਹਦਾ ਮਤਲਬ ਇਹ ਮੰਨ ਕੇ ਚੱਲੀਏ ਕਿ 26 ਜਨਵਰੀ ਤੱਕ ਕਿਸਾਨ ਜਥੇਬੰਦੀਆਂ ਨੂੰ ਲੱਗਦਾ ਕਿ ਤੁਸੀਂ ਮਸਲੇ ਦਾ ਹੱਲ ਨਹੀਂ ਕਰੋਗੇ, ਨਵਾਂ ਸਾਲ ਇਹ ਬਾਰਡਰ 'ਤੇ ਮਨਾ ਚੁੱਕੇ ਆ, ਮੀਂਹ ਹਨੇਰੀ ਝੱਖੜ ਠੰਡ ਉੱਥੇ ਸਭ ਕੁਛ ਹੈ, ਇਹ ਸਭ ਦੇ ਬਾਜੂ ਉੱਥੇ ਡਟੇ ਹੋਏ ਆ, ਇਹ ਲੋਹੜੀ ਵੀ ਉੱਥੇ ਹੀ ਮਨਾਉਣਗੇ ਕਿ ਤੁਸੀਂ 15 ਤਰੀਕ ਦੀ ਅਗਲੀ ਬੈਠਕ ਰੱਖਦੀ ਦਿਆਲ ਸੋਢੀ, ਤੁਹਾਨੂੰ ਮਨੁੱਖਤਾ ਦੇ ਤੌਰ 'ਤੇ ਇਨਸਾਨੀਅਤ ਤੌਰ 'ਤੇ ਵੀ ਕੁਝ ਸਮਝ ਨਹੀਂ ਆ ਰਿਹਾ ਸਰ, ਇੰਨੇ ਲੋਕ ਉੱਥੇ ਜੁਟੇ ਹੋਏ ਆ? ਕੇਪੀ ਸਿੰਘ ਜੀ, ਮੈਨੂੰ ਬੜੇ ਦੁਖੀ ਮਨ ਨਾਲ ਕਹਿਣਾ ਪੈਂਦਾ ਕਿ ਸਾਨੂੰ ਪੂਰੀ ਉਮੀਦ ਸੀ ਕਿ ਇਹ ਜਿਹੜਾ ਮਸਲਾ ਹੈ ਸਾਰਥਕ ਤੌਰ 'ਤੇ ਹੱਲ ਹੋ ਜਾਵੇਗਾ, ਲੇਕਿਨ ਜਿਸ ਤਰ੍ਹਾਂ ਦਾ ਚਲੋ ਮੀਟਿੰਗਾਂ ਦਾ ਦੌਰ ਚੱਲ ਰਿਹਾ, ਸਹਿਮਤੀ ਨਹੀਂ ਬੈਠ ਰਹੀ, ਅਤੇ ਉਸ ਤਰ੍ਹਾਂ ਦੇ ਨਾਲ ਅਸੀਂ ਤਾਂ ਇਹ ਚਾਹੁੰਦੇ ਹਾਂ ਕਿ 26 ਜਨਵਰੀ ਤੋਂ ਪਹਿਲਾਂ ਇਹ ਮਸਲਾ ਖਤਮ ਹੋ ਜਾਵੇ, ਅਸੀਂ ਨਹੀਂ ਇਹ ਚਾਹੁੰਦੇ ਵੀ 26 ਜਨਵਰੀ ਨੂੰ ਕਿਸਾਨ ਉੱਥੇ 26 ਜਨਵਰੀ ਤੱਕ ਬੈਠਣ ਜਾਂ ਕੋਈ ਇਹੋ ਜਿਹੀ ਕੋਈ ਗੱਲ ਹੋਵੇ, ਅਸੀਂ ਤਾਂ ਚਾਹੁੰਦੇ ਹਾਂ ਨਿਬੜ ਜੇ, ਅਸੀਂ ਕਦੋਂ ਕਹਿੰਦੇ ਹਾਂ। ਦਿਆਲ ਸੋਢੀ ਜੀ, ਦਿਆਲ ਸੋਢੀ ਜੀ, ਦਿਆਲ ਸੋਢੀ ਜੀ,
यूएस दे विच, यूएस दे विच जो कुछ हुंदा उसते एक मिनट टिप्पणी आ जाती है, जो उधरों कोई टिप्पणी आती है असं कहने कि दखलदाजी हो रही है साडे विच, इत्थे किसान इन्ने शहीद हो गए सर, एक टिप्पणी नहीं आई सर प्रधानमंत्री साहब की, क्यों नहीं आई दयाल सोटी जी? देखो के पी जी, मैं एक पंजाबी होने के नाते, किसान होने के नाते, मैं बिल्कुल उन्होंने परिवारों नाल पहला भी हमदर्दी की है, और जिन्हों के कोई परिवार के शहीद हो मैं एक दो परिवार ने जाके भी आया। सर प्रधानमंत्री साहब की टिप्पणी नहीं आई सर, किसान जथेबंधियां सवाल करदियां भी सर, गल छोटी जी, हमदर्दी है, प्रधानमंत्री साहब की टिप्पणी नहीं आई अंते, ये सवाल करदियां भी किसान जथेबंधियां। देखो जी पिछली मीटिंग हुई ओ भी दो मिनट का मौन रख के किसानों के कहने से वह भी सरकार वालों किसानों के कहने होया ना सर, किसानों के कहने होया तुम्हें तो नहीं किया ना सर। लेकिन देखो जिहड़ा प्रधानमंत्री का कहना करना, देखो मैं ये बारे कुछ नहीं कह सकता। चलो ठीक है सर, वो उन्हां दा, हाँ मैं नहीं ये बारे कह सकता कुछ, लेकिन मेरी हमदर्दी जरूर है। ठीक है राणा बलजीत चाल, 26 जनवरी तो पहला मसले का हल तुम दिखता पाया, क्योंकि तुहाडे ते इल्जाम आम आदमी पार्टी ने भी लाया कि बैकडोर में तुम भी कोशिश करते पे हो। नहीं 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 बिल्कुल नहीं जी, ये तो मैं समझदा भी इस वेले मैं हाथ जोड़ के बेनती माली साहब नूं भी करना चाहना कि आपां आपस दे विच इस लड़ाई दे विच ना पिया करिए बहसबाजी दे विच, क्योंकि बीजेपी तो यह गल्लां भाल्दी आ। चलो जोगिंदर यादव की आइडियोलॉजी जो मर्जी है, पर इस वेले उह अपने नाल धरने दे विच बैठे आ, जे किसान जथेबंदियां नूं कोई ठीक लगी उहनां दी वाजब गल उह उहनां नूं ताइयों नाल लैके जांदे आ, ताइयों उहनां नूं प्रैस कॉन्फ्रेंस दे विच पाउंदे आ। जो आप आपस दे विच इदां दीआं टिप्पणियां च पै जांदे आ बीजेपी वालिआं नूं तां सिद्धा साडूं उह गल्लां कहिण दा मौका मिल जांदा। दूसरी गल तुसीं जित्थों तिकर गल करदे हो केपी साहब, ये मुख्यमंत्री प्रधानमंत्री इदां दा बशर्म प्रधानमंत्री आ जिहनूं कि 70 मौतां तों बाद भी नहीं भोरा संग आई, फैडरल स्ट्रक्चर की गल करदा नाल दी नाल ट्वीट हो जांदा उत्थे वाइट हाउस वाला अमेरिका वाला, कदे आए नहीं कहा भी जिहड़े 70 जवान साढ़े शहीद हो गए उन्हां दी शहादत नूं कोई जां इस नूं मकाउण दीआं गल्लां कीतीआं जाण, पर 26 जनवरी तिकर भी इहनां नूं किते ना किते जिहड़ा मीटिंगां दा दौर इहनां ने कीता सिर्फ इस गल का भय है कि इंटरनेशनल लैवल से जो किसान ने उत्ते कोई 20-25 लाख का कट कर लिया तो कितने ना कितने डोमीनेट होंगे एक वर्ल्ड लैवल के उपर। सो उस चीज नूं देखदे हुए इन्होंने मीटिंगां का दौर किया, कोई हल करन दे विच मूड दे विच नहीं, क्योंकि किसान की जो इन्होंने गल मननी होंगी तो पहले दिन तो ही जब कह रहे किसान भी बिल जी रद्द कर दो रद्द कर। ठीक है हाँ हाँ दयाल सोटी की कहना चाह रहे हो आप? आप राणा बलजीत चाल थोड़ा जहा प्रधानमंत्री टिप्पणी कर लगे, आप भी थोड़ा सोचा करिए कि शब्द वरतने। हाँ दयाल सोटी देखो के पी जी, मैं बिल्कुल रब नूं हाजर नाजर आण के कहना है मैं राजनीति की गल कोई ना की है ते ना मैं करनी है, लेकिन जिस तरह की चाल साहब ने गल की है मैं इन्हां नूं इक्को ही गल पुछदा है। चलो बीजेपी इन्होंने कहता किसानां दी हितैषी नहीं है, प्रधानमंत्री बारे भी इन्होंने जो कुछ कहता चलो ठीक है इन्हां दा अपना मत है, लेकिन मैं इन्हां नूं पुछना चाहना है कि कैप्टन साहब ने विधानसभा दे विच जेब च इस्तीफा पाया भी जे किसानां दा कोई मसला हल नहीं होना तो मैं रिजाइन कर जूंगा। मैं पूछना चाहना है कि चलो इन्ना बड़ा अंदोलन हो गया तो फिर इस्तीफा क्यों नहीं दे देंगे? चलो ठीक है सर, ठीक है सर, ठीक है आ, ए, ए, आ, आप इस डिबेट अगर ना बताइए कृपा करके प्लीज। अरजीव दारा लास्ट कमेंट थोड़ा चाहिए, अरजीव दारा मैंने ये दसो 26 जनवरी वाला थोड़ा जो प्रोग्राम तुम्हें दिता हुआ तुम उससे अड़े हुए हो, 13 जनवरी वाला 18 वाला उस प्रोग्राम में कोई तब्दीली नहीं होगी 11 तरीक की सुनवाई तो बाद भी? देखो सर जे किसान आंदोलन ने जितना है जितने की रणनीति किसान आंदोलन ने मिला बनाई है बिल्कुल उसके उत्ते पूरे उतरेगा किसान आंदोलन, उन्हें होर तेज किया जाएगा। देश के भारतीय जनता पार्टी जिस तरह की भी कोशिश कर ले, सुप्रीम कोर्ट किसानों को यह नहीं कह सकती कि तुम प्रोटेस्ट ना करो, सुप्रीम कोर्ट ने कहा प्रोटेस्ट करना तो हक है, सवाल यह नहीं गा कि सुप्रीम कोर्ट डायरेक्शन दे देगा तो लागू हो जाएगी। किसान आंदोलन ये कह रहे हैं किसानों की आवाज है, तिने कानून रद्द किए जाए, MSP से फसलों की खरीद की गारंटी की जाए, इस तो बिना आंदोलन वापस नहीं हो सकता। ये मौत जीवन का सवाल किसानों का है जिहड़ा अज उन्होंने कहा, किसानों ने यह भी कहा असीं शांति बना के रखांगे, बावजूद ये किसानों ने कहा भारतीय जनता पार्टी के तरीके नाल गल करने वाले होर बहुत सारे लोग जिन्हां दे आपदे हित आपस में जुड़े हुए ने वह कई तरह के विवाद पैदा करने की कोशिश करते हैं, कदे कदे वह फेडरलिज्म के सवाल के उत्ते समझ की गल करते हैं, कदे वह किसानों के मुद्दे तो गल भटकाण की कोशिश भी करती है भारतीय जनता पार्टी भी इस तरह के होर लोग भी, परंतु किसान जथेबंदियां ने तुसीं वेख्या कि लगातार उन्होंने कहा असीं फिलहाल सिर्फ ये लड़ाई लड़ रहे हैं, जिन्हां ने इस मुद्दे तो अलावा कोई लड़ाई लड़नी है वो समाज दे विच जान आपदी लड़ाई लड़ लैण, कोई नहीं रोकदा, परंतु किसान इस गल ते अड़िग ने एकजुट ने ते बिल्कुल अगे लैके जाणगे। 26 जनवरी का प्रोग्राम भी होगा, अगे दे प्रोग्राम दे जाणगे, 6 महीने साल जिन्नी देर भी लगे ते कानून वापस मुटा के
अंदोलन ने बहुत नवे दिशा सिरजते अंदोलन एक हिसाब नाल जित गया। कई बार लड़ाई लड़ना भी जित हुंदा सिट्टे की निकल जाने वखरी गल आ। इस अंदोलन ने प्रवचन बदल देने भारतीय सियासत दे ते पंजाब दी सियासत दे। इस अंदोलन ने जो पंजाब बारे एक नक्शा बनाया गया सी लोकां दे विच भारत दे लोकां दे विच सूबियां च उहनूं इहने बदल सुट्टिया। यह अंदोलन दीआं बहुत वड्डीआं प्राप्तियां ने ते सब तों वड्डी गल इस अंदोलन ने सवाल उभारता भी सियासी पार्टियां दा रोल नकारात्मक रहा। उह जदों फैडरल ढांचे ते हमले हो रहे सी उह खस्सी हो गईआं, उहनां ने उहदा विरोध नहीं कीता। उन्होंने कहा सिक्ख्या खोली, सेहत खोली, पानी खोलिया, ये खोलिया जो फैडरल जिंदा सवाल इस अंदोलन ने उभारता। उस जिहड़ी सियासत अज तक चलती है ना उत्तर काटो माए चढ़ा वाली सियासत उहदे सामने वड्डा सवालिया निशान लाता कि तुहानूं सियासत बदलनी पैणी आ। जिहड़े उह प्रवचन इहनां दी इक विच सिट ली हरसिमरत दी, दूजी दुष्यंत दी सिटणी आ, तीजी मोदी दी सिटणी आ। डिबेट है जी खेती कानून तो चल रही है, खेती कानून तो चल रही है लगातार। इस डिबेट के विचाले केंद्र सरकार का रवैया, किसान जथेबंदियों नाल बैठक उन्हें विचाले की कुछ निकलता पाया। फिलहाल जो तर्क दिए जा रहे बैठक बेसिटा नहीं है, बैठक के कुछ चीज़ा बादली रखिया जा रही वो साढ़े सामने पर इस अंदोलन के विचाले सियासत है उसका चेहरा मोहरा बदल चुकया। तो भविख के फैडरिज्म जी डिबेट है जी खड़ी हुई है वो डिबेट है जी होर अगे वधेगी। साडा इस डिबेट का मकसद यह नहीं है कि किसी एक आगू पर सवाल खड़े करने, फैडरल स्ट्रक्चर है जिहड़ा उस ते सवाल होने चाहिए है, उन्हां ते सवाल भविख विच वी होणगे। बहुत धन्यवाद।